सतनाम श्री वाहिगुरु साहिब जी गुरु नानक पाद पंकज बंदन पाद पंकज बंदन सिमरौ अंगद दुख निकंदन श्री अमरदास हृदय नित ध्यावं हृदय नित ध्यावं श्री गुरु रामदास गुण गावं श्री अर्जन विघ्नन के नाशक विघ्नन के नाशक श्री हर गोबिंद शुभ सुमत प्रकाशक श्री हर राय नमो कर जोरी नमो कर जोरी श्री हर कृष्ण मनाए बहु तेग बहादुर परम कृपाला परम कृपाला श्री गुरु गोबिंद सिंह विशाला जिसमें अमृत ज्ञान है माणक भगत बैराग श्री गुरु ग्रंथ साहिब उदत बंदों कर अनुराग श्री गुर शब्द कमाए जिन जीते पंच विकार तिन संतन कौ बंदना सिर चरणन पर तार एक अंकारा सतगुरु तेह प्रसाद सच होए वाहे गुरु जी की फतेह विघ्न विनाशन सोए वाहे गुरु जी की फतेह विघ्न विनाशन सोए सतनाम श्री वाहे गुरु साहिब जीओ दोहरा सबर वाल सिख तीर्था आए गुरु के पास नमस्कार कर बैठेगा तरै श्रेय की आस सबरवाल सिख तीर्था वाहिगुरु जी का खालसा वाहिगुरु जी की फतेह। सतगुरु जी दी साजी नवाजी परम सन्मान जो गुरु खालसा साध संगत जी अकाल पुरख वाहिगुरु जी दे परमेश्वर जी दे सरगुण स्वरूप जुगो जुग अटल चबर छत्र तख दे मालक मेहरां दे साई करणा निदान अंतरजामी सतगुरु हजूर महाराज धन धन सतगुरु श्री गुरु ग्रंथ साहिब सच्चे पातशाह जी की अपार कृपालता होई जी जिन्हां दे पावन पित दरबार अंदर शाम दे दीवाना की हाजरी भरते हुए आप सारी संगत ने गुरमुख जना ने गुरु सवारियां तों गुरु की बाणी दे कीर्तन सरवण करके अपने सुआस अपना समा सफला किया है। लड़ीवार गुर इतिहास की कथा विचों धन धन सतगुरु श्री गुरु रामदास साहब महाराज सच्चे पातशाह जी उन्हां दे पावन पित्र जीवन दे पावन पित्र कौतक आपां रोज़ विचारदे हाँ जिथे आपां परसों कथा छड्डी सी जो प्रसंग आपां परसों विचारिया सी तिस विच धन गुरु रामदास महाराज सच्चे पातशाह जी दे कोल इस वेले पिरथी चंद है बड़िया चलाकियां करता और यह मनी बैठा कि गुरता गद्दी दे संघासन ते मैं ही बैठांगा। ये जिन्ने मथे पिता सतगुरु गुरु रामदास साहब जी नूं टेक रहे ने जिन्नी वड्याई सोभा उन्हां दी हुंदी जिन्हां तुहानूं उन्हां दे चरणां विच आ रहा यह सारा मेरे कोल सीधा आया करेगा। महाराज जी नूं दस्से तो बिना कुछ मसंदों ने अपनी मर्जी नाल भी रख लए ने जिहड़े सीधी माया संगतां तों लिया के उस नूं दे रहे हन इस करके बहुत ज़्यादा हंकारी है। महादेव का सुभा ही मस्त है वह कदे कदे सतगुरु जी मत्था टेकन वास्ते आता है। तीसरे सतगुरु गुरु अर्जन देव महाराज सच्चे पातशाह जी जिहड़े धन गुरु रामदास महाराज जी के हुक्म अनुसार इस वेले लाहौर विच ने और कई महीने बतीत गए हो गए ने
वो अड़ीकते ने कोई अमृतसर तो सुनेहा आवे जाके सतगुरु गुरु रामदास महाराज जी के दर्शन करिए साडा भला होवे क्योंकि दर्शनों की खिच हर वेले सतसंग जी अंदर उछाला मारती रही प्रेम वालियां दे बहुत ज्यादा महाराज जी के चरणों के प्रेमी ने सिर्फ पिता जी करके नहीं जानते अकाल पुरख वाहेगुरु का स्वरूप भी समझते हैं गुरु रामदास महाराज जी नूं इसलिए मन करता भी दर्शन करिए पर गुरु साहब जी का हुक्म सी साडे सदे बिना तुसीं वापस नहीं आना इस करके चित की बेबलता वो अपने अंदर समोई बैठे ने जो उन्होंने अंदर की हालत सी गुरु साहब जी ने आप एक दो थावां ते कथन कीती है मंदिर चढ़ के पंथ निहारों नैण नीर भर आयो रोज धर्मशाला की छत से चढ़ के देखते ने कदों सुनेहा आवे कदों जाके सतगुरु जी के दर्शन करिए इत्थे आपां सतसंग जी उस दिन कथा संपूर्ण कीती सी आओ जिवें गुरु रामदास महाराज सच्चे पातशाह जी कृपा कर रहे हैं सतगुरु जी का पावन पवित्र जीवन विचारीए लाह प्राप्त करिए सतगुरु जी असीस बख्शन चित दीआं बिरतीआं दी एकाग्रता बने प्रेम नाल आखो जी सतनाम श्री वाहेगुरु साहिब जी दोहरा सबर वाल सिख तीर्था आए गुरु के पास एक दिन सतगुरु श्री गुरु रामदास महाराज सच्चे पातशाह जी अपना दरबार ला के बैठे सन संगतां नूं दर्शन दे रहे सन एक भाई तीर्था जिसका नाम है सबरवाल जिसकी गोत है वो आया सच्चे पातशाह जी के दर्शन किते बड़े प्रेम नाल मत्था टेकिया महाराज जी नूं नमस्कार कर बैठेगा तरै श्रेय की आस महाराज जी नूं नमस्कार करके हाथ जोड़ के चरणा कोल ही बैठ गया ते कुछ बचन करने चाहुंदा क्यों तरहै श्रेय की आस श्रेय मुक्ति नूं कहिंदे कहिंदे मुक्ति की आस मन च लै के आया सी घरों कोई गुरु रामदास सच्चे पातशाह जी तो ऐसा उपदेश सरवण करां दा करांगा जिस करके मेरी भी मुक्ति मेरी भी बंधना तो खलासी हो जाएगी ये आस लै के मथा टेक के भाई तीर्था चौथे पातशाह जी के चरणा को बैठ गया जी चाओ पई श्री गुरु मैं आयो तो सरनी हाथ जोड़ के चौथे पातशाह जी ने बेनती की महाराज सच्चे पातशाह मैं आप जी की शरण में आया आप जी की वड्याई सुन के जी श्रेय दे जो उपदेशो करनी महाराज ऐसा उपदेश दो ऐसी करनी मैनू दस दो जिस दे कारण करके मैनू मुक्ति मिल जाए मेरी भी बंधना तो खुलासी हो जाए मैं भी हंगता ममता दे इस जाल विचों निकल सका रावर मुक्ते सुने जो बैन महाराज आप जी दे जेड़े बचन ने जेड़े प्रेम नाल सुनदे मैनूं पता लगा कि वो मुक्त हो जांदे हन बिनसै पाप होत चित चैन ये भी मैं सुनिया महाराज जी आप जी दे बचना दी कमाई कीतिया पाप लथ जांदे ने मन नूं शांति आ जांदी मन नूं चैन आ जांदा है जी तब श्री रामदास उपदेशा भाई तीर्थे दी बेनती सुन के सतगुरु गुरु रामदास सच्चे पातशाह जी पवित्र मुख तों इदां लगे कहण जी सच सम अपरन पुन विशेषा महाराज ने आख्या भाई तीर्थे देख सच वर्गा होर कोई पुन नहीं हुंदा तू सच ते पहरा देना हरेक आने वाले गुरसिख नूं महाराज सच्चे पातशाह जी अधिकारी ते अनअधिकारी देख के सतसंग जी उपदेश दिंदे आ जिस तरह का कोई अधिकारी हुंदा जिस तरह का उपदेश कमा सकता हुंदा उसे तरह का उपदेश महाराज जी उसनूं देणगे सारयां लई इको जिहा उपदेश नहीं हुंदा जिहड़ा बाणी रूप विच आ उह सारयां लई इक ही है पर इंडिविजुअली जिहड़ा कल्ला कल्ला पुछदा महाराज जी मेरे भले का कोई उपदेश दिओ ते फिर उसदी अंदरली हालत देख के भी वह किस उपदेश नूं कमा सकदा किस उपदेश का अधिकारी है उस अनुसार महाराज सच्चे पातशाह जी उहदे भले का वचन करनगे इत्थे भाई तीर्थे ने अरदास की महाराज कृपा करो मेरी भी मुक्ति का कोई उपदेश बख्शो जी मैनूं पता लगा आप जी दे वचन सुन के पाप कट्टे जांदे ने मन नूं शांति आ जांदी है ते हजूर ने आख्या भाई तीर्थे सच बोलन वर्गा होर कोई पुन नहीं हुंदा इस करके ता जिंदगी तू सच ते पहरा देना है सच स्वरूप परमेश्वर केरा क्योंकि परमेश्वर दा स्वरूप सच है जेड़ा सच बोलदा परमेश्वर विच ही भेद हो जांदा है उहदा अपना स्वरूप सच होण करके जेड़े सत प्रतगी लोग हुंदे ने उह परमेश्वर नूं पा जांदे बड़े चंगे लगदे हन सच ते पाहे सच बसेरा कहिंदे सच बोलन करके सच विच वासा हो जांदा अकाल पुरख वाहिगुरु दे स्वरूप विच भेद हो जाईदा लोकन मैं सुख लै साचो कहिंदे सच बोलन वाला बंदा परेशानी तां संसारिक तौर ते थोड़ी बहुत आ सकदी पर दोवां लोकां विच मुड़ के सुख मिल जांदे हन सुर सन्मान जो सच सराचो कहिंदे सुर देवते भी उहदा सन्मान करदे जिहड़ा बंदा सच ते पहरा दिंदा होवे साजपुर
ਗੁਰ ਕੇ ਸਤਿਗੁਰ ਸੰਗੀ ਤੇ ਫਿਰ ਜਿਹੜੇ ਸੱਚ ਬੋਲਣ ਵਾਲੇ ਪੁਰਸ਼ ਨੇ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਅੰਗ ਸੰਗ ਰਹਿੰਦੇ ਹਨ। ਇਹ ਗੁਰੂ ਸਾਹਿਬ ਜੀ ਦਾ ਵੀ ਬਿਰਧ ਹੈ, ਗੁਣ ਹੈ, ਸੁਭਾਅ ਹੈ। ਜਿਹੜਾ ਵੀ ਸਤ ਪ੍ਰਤੱਗੀ ਹੋਵੇਗਾ ਗੁਰੂ ਸਾਹਿਬ ਜੀ ਸਦਾ ਹੀ ਉਹਦੇ ਅੰਗ ਸੰਗ ਹੁੰਦੇ ਹਨ। ਬੜ ਪੁੰਨਨ ਤੇ ਸਾਜ ਪ੍ਰਸੰਗੀ ਆਖਿਆ ਭਈ ਇਹ ਪਰਮਾਤਮਾ ਦੇ ਮੇਲ ਹੀ ਹੋ ਜਾਈਦਾ, ਇਹ ਵੱਡਾ ਪੁੰਨ ਹੈ ਜੇ ਕੋਈ ਸੱਚ ਬੋਲਦਾ ਹੋਵੇ ਤਾਂ। ਮਤ ਵਿਚਾਰ ਸੱਚ ਹੀ ਕਹੇ, ਇਸ ਕਰਕੇ ਚੰਗੀ ਮਤ ਵਿੱਚ ਵਿਚਾਰ ਕਰਨੀ ਭਈ ਹਮੇਸ਼ਾ ਯਤਨ ਕਰਨਾ ਬੰਦਾ ਸੱਚ ਹੀ ਬੋਲੇ। ਸੂਖਮ ਭੇਦ ਏਕ ਮਿਲਹਿ, ਮਹਾਰਾਜ ਕਹਿੰਦੇ ਪਰ ਇਹਦੇ ਵਿੱਚ ਇੱਕ ਸੂਖਮ ਜਿਹਾ ਭੇਦ ਹੈ ਸੱਚ ਬੋਲਣ ਵਿੱਚ ਵੀ, ਉਹ ਭੇਦ ਭਾਈ ਤੀਰਥੇ ਤੈਨੂੰ ਦੱਸਦੇ। ਉਵੇਂ ਸੱਚ ਹੀ ਬੋਲਣਾ, ਸੱਚ ਵਰਗਾ ਪੁੰਨ ਕੋਈ ਨਹੀਂ। ਸੱਚ ਪਰਮੇਸ਼ਰ ਦਾ ਸਰੂਪ ਹੈ, ਸੱਚ ਬੋਲਣ ਵਾਲਾ ਅਕਾਲ ਪੁਰਖ ਵਾਹਿਗੁਰੂ ਦਾ ਸੰਗੀ ਹੋ ਜਾਂਦਾ ਹੈ। ਪਰ ਇਹਦੇ ਵਿੱਚ ਵੀ ਇੱਕ ਸੂਖਮ ਜਿਹਾ ਇੱਕ ਬਰੀਕ ਜਿਹਾ ਭੇਦ ਹੈ ਉਹ ਦੱਸਦੇ ਹਾਂ। ਸੱਚ ਕਹੇ ਕਿਸ ਕੋ ਹੋਏ ਬੁਰੋ, ਕਹਿੰਦੇ ਜੇ ਕਿਤੇ ਸੱਚ ਬੋਲਣ ਕਰਕੇ ਕਿਸੇ ਭਲੇ ਪੁਰਸ਼ ਦਾ ਬੁਰਾ ਹੁੰਦਾ ਹੋਵੇ, ਜੇ ਸੱਚ ਬੋਲਣ ਕਰਕੇ ਕੋਈ ਬੇਕਸੂਰ ਫਸ ਜਾਂਦਾ ਹੋਵੇ, ਤਹਾਂ ਕੂਰ ਕੇ ਸੱਚ ਪਰ ਹਰੋ, ਮਹਾਰਾਜ ਕਹਿੰਦੇ ਉੱਥੇ ਫਿਰ ਸੱਚ ਬੋਲਣ ਦੀ ਲੋੜ ਨਹੀਂ ਹੁੰਦੀ, ਉੱਥੇ ਚੁੱਪ ਚੰਗੀ ਹੁੰਦੀ ਭਾਈ ਤੀਰਥੇ। ਬਸ ਇਹ ਬਰੀਕ ਬੀਨੀ ਇਸ ਗੱਲ ਵਿੱਚ, ਉਵੇਂ ਤਾਂ ਸਦਾ ਹੀ ਸੱਚ ਬੋਲਣਾ, ਸੱਚ ਬੋਲਣ ਵਾਲਾ ਹੀ ਪਰਮਾਤਮਾ ਨੂੰ ਭਾਉਂਦਾ। ਪਰ ਜੇ ਕਿਤੇ ਤੁਹਾਡੇ ਸੱਚ ਬੋਲਣ ਕਰਕੇ ਕੋਈ ਗਰੀਬ ਮਾਰ ਹੁੰਦੀ ਹੋਵੇ, ਉੱਥੇ ਫਿਰ ਸੱਚ ਨਹੀਂ ਬੋਲਣਾ, ਚੁੱਪ ਕਰ ਜਾਣਾ ਹੈ। ਇਸ ਪਰ ਇੱਕ ਪ੍ਰਸੰਗ ਸੁਣ ਲਿਓ, ਮਹਾਰਾਜ ਜੀ ਨੇ ਆਖਿਆ ਇਹਦੇ ਉੱਤੇ ਤੁਹਾਨੂੰ ਇੱਕ ਪ੍ਰਸੰਗ ਸੁਣਾਉਂਦੇ ਹਾਂ, ਇੱਕ ਸਾਖੀ ਤੁਹਾਨੂੰ ਸੁਣਾਉਂਦੇ ਹਾਂ ਤਾਂ ਕਿ ਗੱਲ ਛੇਤੀ ਸਮਝ ਵਿੱਚ ਆ ਜਾਵੇ। ਔਰ ਸਾਖੀ ਤੇ ਪ੍ਰਮਾਣ ਸਿਰਫ ਸਤਸੰਗ ਜੀ ਇਕੰਗੀ ਹੁੰਦਾ, ਸਿਰਫ ਗੱਲ ਨੂੰ ਸਮਝਣ ਵਾਸਤੇ। ਨਿਰਣੈ ਕਰਪੁਨ ਕਰੈ ਬਰੇ ਕਰੇਹੁ, ਆਖਿਆ ਭਾਈ ਤੀਰਥੇ ਹੁਣ ਤੈਨੂੰ ਇੱਕ ਅਸੀਂ ਤੈਨੂੰ ਪ੍ਰਸੰਗ ਸੁਣਾਉਣ ਲੱਗੇ ਹਾਂ ਤੇ ਅੱਗਿਓਂ ਤੂੰ ਨਿਰਣਾ ਕਰ ਲੈਣਾ ਉਸ ਅਨੁਸਾਰ ਆਪਣਾ ਜੀਵਨ ਬਤੀਤ ਕਰਨਾ ਹੈ। ਫਿਰੇ ਉਹ ਸਾਧ ਇੱਕ ਨਿਰਪਕੇ ਦੁਆਰੇ, ਹੁਣ ਮਹਾਰਾਜ ਜੀ ਨੇ ਉਹ ਬਚਨ ਸ਼ੁਰੂ ਕੀਤਾ। ਕਹਿੰਦੇ ਇੱਕ ਵਾਰੀ ਇੱਕ ਸਾਧੂ ਕੋਈ ਮਹਾਤਮਾ ਕਿਸੇ ਰਾਜੇ ਦੇ ਜਾ ਕੇ ਮਹੱਲ ਵਿੱਚ ਥੋੜੇ ਸਮੇਂ ਲਈ ਰੁਕਿਆ ਹੋਇਆ ਸੀ। ਬੈਠੇ ਕੀਰਤਕ ਮਾਸ ਗੁਜ਼ਾਰੇ, ਕਹਿੰਦੇ ਕੁਝ ਮਹੀਨੇ ਉਹ ਉਹਦੇ ਮਹੱਲ ਵਿੱਚ ਹੀ ਬੈਠਾ ਰਿਹਾ। ਉਹ ਬੜਾ ਪ੍ਰੇਮੀ ਸੀ ਰਾਜਾ ਸਾਧੂਆਂ ਦਾ, ਤੇ ਇਸ ਕਰਕੇ ਉਹਨੇ ਉਹਨਾਂ ਦਾ ਬੜਾ ਅਦਬ ਕੀਤਾ, ਆਪਣੇ ਘਰੇ ਰੱਖਿਆ, ਆਪਣੇ ਮਹੱਲ ਵਿੱਚ। ਕਈ ਮਹੀਨੇ ਹੋ ਗਏ ਨੇ ਸਾਧੂ ਨੂੰ ਰਾਜੇ ਕੋਲੇ ਰਹਿੰਦੇ ਨੂੰ। ਸੋ ਨਿਰਪ ਪੁੱਤਰ ਵਿਆਹ ਕਰ ਆਇਓ, ਕਹਿੰਦੇ ਕੀ ਹੋਇਆ ਵੀ ਉਸ ਰਾਜੇ ਦੇ ਪੁੱਤਰ ਦਾ ਵਿਆਹ ਹੋਇਆ, ਉਹ ਆਪਣੇ ਪੁੱਤਰ ਦਾ ਵਿਆਹ ਕਰਕੇ ਆਇਆ। ਸਰਬ ਪ੍ਰਕਾਰ ਉਤਸ਼ਾਹੂ ਵਧਾਇਓ, ਤੇ ਬਹੁਤ ਖੁਸ਼ੀਆਂ ਹੋਈਆਂ, ਬੜਾ ਉਤਸ਼ਾਹ ਕੀਤਾ, ਬੜਾ ਜੋੜ ਮੇਲਾ ਕੀਤਾ ਰਾਜੇ ਨੇ ਜਦੋਂ ਆਪਣਾ ਪੁੱਤਰ ਵਿਆਹਿਆ, ਸ਼ਾਦੀ ਕੀਤੀ ਆਪਣੇ ਪੁੱਤਰ ਦੀ। ਰਾਜਕੁਮਾਰ ਇੱਕ ਮੰਦਰ ਮਾਹੂ, ਕਹਿੰਦੇ ਨੇ ਇੱਕ ਵਾਰ ਆਪਣੇ ਮਹੱਲਾਂ ਵਿੱਚ ਉਹ ਰਾਜੇ ਦਾ ਪੁੱਤਰ ਲੇਕਰ ਬਧੂ ਸੁਪਤ ਫਾਤਾ ਹੂੰ, ਰਾਜੇ ਦਾ ਪੁੱਤਰ ਰਾਜੇ ਦੀ ਨੂੰਹ ਜਿਹੜੀ ਸੀ ਉਹ ਵਿਆਹ ਕੇ ਲਿਆਇਆ, ਉਹਦਾ ਪੁੱਤਰ ਜਿਹੜੀ ਘਰ ਵਾਲੀ ਉਹ ਕਹਿੰਦੇ ਆਪਣੇ ਮਹੱਲਾਂ ਵਿੱਚ ਸਨ। ਕਿਤਕ ਰਾਤ ਬੀਤੇ ਸੁਖ ਪਾਈ, ਇੱਕ ਵਾਰ ਕਹਿੰਦੇ ਰਾਤ ਦਾ ਸਮਾਂ ਚੱਲਦਾ ਪਿਆ ਸੀ, ਤਾਂ ਬਧੂ ਕੋ ਨੀਂਦ ਨਾ ਆਈ, ਜਿਹੜਾ ਰਾਜੇ ਦਾ ਪੁੱਤਰ ਸੀ ਉਹ ਤਾਂ ਸੌਂ ਗਿਆ, ਪਰ ਕਹਿੰਦੇ ਉਹਦੀ ਘਰ ਵਾਲੀ ਨੂੰ ਨੀਂਦ ਨਹੀਂ ਸੀ ਆ ਰਹੀ। ਜਮਦਰ ਹੁਤੀ ਸਰਾਨੇ ਧਰੀ, ਉਹ ਆਪਣਾ ਸਮਾਂ ਪਾਸ ਕਰਨ ਲੱਗ ਪਈ, ਨੀਂਦ ਨਹੀਂ ਆਉਂਦੀ, ਇੱਧਰ ਉੱਧਰ ਫਿਰਨ ਤੁਰਨ ਲੱਗ ਪਈ, ਤੇ ਉਹਨੇ ਦੇਖਿਆ ਵੀ ਰਾਜੇ ਦੇ ਪੁੱਤਰ ਦੇ ਸਰਾਣੇ ਇੱਕ ਬਹੁਤ ਤਿੱਖੀ ਬਹੁਤ ਹੀ ਸੁੰਦਰ ਕਢਾਈ ਵਾਲੀ ਕਟਾਰ ਪਈ ਹੋਈ ਸੀ ਜੀ। ਨੇਤਰੀਆ ਨੇ ਸੋ ਦੇਖਣ ਕਰੀ, ਕਹਿੰਦੇ ਬਸ ਉਹਦੇ ਮਨ ਚ ਉਤਸੁਕਤਾ ਜਾਗੀ, ਉਹਨੇ ਉਹ ਸਰਾਣੇ ਕੋਲੋਂ ਫੜ ਕੇ ਜਿਹੜੀ ਕਟਾਰ ਸੀ ਤੇ ਉਹਨੂੰ ਕੱਢ ਕੇ ਦੇਖਣ ਲੱਗ ਪਈ। ਉਹ ਹੱਥ ਤੀਛਣ ਹੇਰੀ ਲੈ ਹੱਥ, ਕਹਿੰਦੇ ਹੱਥ ਚ ਫੜ ਕੇ ਜਦੋਂ ਮਿਆਨ ਚੋਂ ਕੱਢ ਕੇ ਦੇਖੀ ਤੇ ਉਹ ਬਹੁਤ ਜ਼ਿਆਦਾ ਤਿੱਖੀ ਸੀ। ਪਰੇ ਸੁਪਤ ਸਾਥ ਹੈ ਦਸਨਾਥ, ਕਹਿੰਦੇ ਉਸ ਵੇਲੇ ਉਹਦਾ ਘਰ ਵਾਲਾ ਸੁੱਤਾ ਪਿਆ ਸੀ ਜਿਹੜਾ ਮਾਲਕ ਸੀ ਉਹਦਾ। ਉਹ ਛੁੱਟੀ ਅਚਾਨਕ ਕਰਤੇ ਜਬੈ, ਕਹਿੰਦੇ ਐਸੀ ਦੇਵਨੀਤ ਬਣੀ ਵੀ ਉਹਦੇ ਹੱਥ ਵਿੱਚੋਂ ਜਿਹੜੀ ਕਟਾਰ ਸੀ ਅਚਾਨਕ ਛੁੱਟ ਗਈ ਜੀ। ਗਿਰੀ ਉਧਰ ਪਰ ਧਸਗੀ ਤਵੇ, ਕਹਿੰਦੇ ਗਿਰੀ ਉਧਰ ਪਰ ਧਸਗੀ ਤਵੇ, ਉਧਰ ਪੇਟ ਨੂੰ ਕਹਿੰਦੇ, ਕਹਿੰਦੇ ਉਹ ਹੱਥੋਂ ਉਹਦੇ ਡਿੱਗ ਕੇ ਉਹਦੇ ਘਰ ਵਾਲੇ ਦੇ ਪੇਟ ਵਿੱਚ ਵੱਜੀ ਤੇ ਸਿੱਧੀ ਉਹਦੇ ਪੇਟ ਵਿੱਚ ਖੁੱਭ ਗਈ ਜੀ। ਨਿਰਪ ਸੁਤ ਮ੍ਰਿਤਕ ਭਇਓ ਤਤਕਾਲ, ਕਹਿੰਦੇ ਉਹ ਇੰਨੀ ਤਿੱਖੀ ਸੀ ਪੇਟ ਵਿੱਚ ਲੰਘ ਜਾਣ ਕਰਕੇ ਉਹ ਚੜ੍ਹਾਈ ਕਰ ਗਿਆ ਰਾਜੇ ਦਾ ਪੁੱਤਰ। ਚਿੰਤਾ ਤੁਰਤ ਹਿਰਦੈ ਵਿਸਾਲ, ਬਹੁਤ ਜ਼ਿਆਦਾ ਘਬਰਾਈ, ਬੜੀ ਚਿੰਤਾ ਲੱਗੀ ਵੀ ਇਹ ਕੀ ਹੋ ਗਿਆ, ਮੇਰੇ ਹੱਥੋਂ ਘਰ ਵਾਲੇ ਦਾ ਕਤਲ ਹੋ ਗਿਆ, ਜਾਣ ਕੇ ਤਾਂ ਕੀਤਾ ਨਹੀਂ ਸੀ, ਸੁੱਤੇ ਸਿੱਧ ਕਟਾਰ ਹੱਥੋਂ ਡਿੱਗ ਛੁੱਟ ਗਈ, ਉਹਦੇ ਵੱਜੀ ਤੇ ਉਹ ਚੜ੍ਹਾਈ ਕਰ ਗਿਆ। ਭਾਈ ਪ੍ਰਾਤ ਪਿੱਕੇ ਨਿਰਪ ਜਾਣਿਓ, ਕਹਿੰਦੇ ਇਸੇ ਤਰ੍ਹਾਂ ਹੀ ਉਹ ਵਿਆਕਲ ਸੀ, ਦਿਨ ਚੜਿਆ ਤੇ ਰਾਜੇ ਨੂੰ ਇਸ ਗੱਲ ਦਾ ਜਦੋਂ ਪਤਾ ਲੱਗਾ ਤਾਂ ਸਭਨ ਸਾਥ ਤਾਂ ਬਧੂ ਵਖਾਣਿਓ, ਉਸ ਵੇਲੇ ਕਹਿੰਦੇ ਆਪਣੀ ਜਾਨ ਬਚਾਉਣ ਵਾਸਤੇ ਉਹਨੇ ਡਰੀ ਹੋਈ ਨੇ ਆਪਣੇ ਸਹੁਰੇ ਨੂੰ ਉਸ ਰਾਜੇ ਨੂੰ ਏਦਾਂ ਆਖ ਦਿੱਤਾ ਜੀ। ਇਹ ਜੋ ਸਾਧ ਰੂਪ ਕਰ ਥਰਿਓ, ਉਹਨੇ ਪੁੱਛਿਆ ਨਾ ਵੀ ਇਹ ਕੀ ਹੋ ਗਿਆ ਪੁੱਤਰ, ਇਹ ਚੰਗਾ ਭਲਾ ਸੀ ਰਾਤ, ਇਹ ਕਿਵੇਂ ਚੜ੍ਹਾਈ ਕਰ ਗਿਆ, ਇਹਦੇ ਕਿਹਨੇ ਮਾਰ ਦਿੱਤੀ ਕਟਾਰ। ਉਹ ਕਹਿਣ ਲੱਗੀ ਜੀ ਇਹ ਜਿਹੜਾ ਸਾਧੂ ਨੀ ਆਪਣੇ ਘਰੇ ਤੁਸੀਂ ਰੱਖਿਆ ਹੋਇਆ ਕਿੰਨੇ ਮਹੀਨਿਆਂ ਦਾ, ਇਹਨੇ ਮਾਰਿਆ ਤੁਹਾਡੇ ਬੱਚੇ ਨੂੰ। ਆਏ ਪਤਕੋ ਹੱਤੇ ਕਰਿਓ, ਕਹਿੰਦੇ ਇਹਨੇ ਆਣ ਕੇ ਮਾਰਿਆ ਸੀ, ਮੈਂ ਆਪ ਦੇਖਿਆ ਹੈ। ਸੁਣ ਭੂਪਤਰ ਉਦਤ ਵਿਰਲਾਪਤ, ਕਹਿੰਦੇ ਬੜਾ ਵਿਰਲਾਪ ਕੀਤਾ ਉਸ ਬੱਚੇ ਦੇ ਪਿਤਾ ਨੇ ਉਸ ਰਾਜੇ ਨੇ ਜਦੋਂ ਉਹਨੂੰ ਪਤਾ ਲੱਗਾ ਕਿ ਇਸ ਸਾਧ ਨੇ ਬੱਚਾ ਮਾਰ ਦਿੱਤਾ ਹੈ। ਗਯੋ ਸਾਧ ਕੋ ਬੋ ਸੰਤਾਪਤ, ਕਹਿੰਦੇ ਫੜ ਲਿਆ ਸਾਧੂ ਨੂੰ, ਚੰਗੀ ਯਾਤਨਾ ਦਿੱਤੀ, ਚੰਗੀ ਤਾੜਨਾ ਦਿੱਤੀ, ਸਜ਼ਾ ਦਿੱਤੀ ਕਈ ਪ੍ਰਕਾਰ ਦੀ। ਹੁਣ ਸਭ ਮਿਲ ਨਿਰਪ੍ਰਦੈ ਵਿਚਾਰਾ, ਫਿਰ ਕਹਿੰਦੇ ਅਸਲ ਵਿੱਚ ਹੈ ਬੰਦਾ ਧਰਮੀ ਸੀ, ਸਾਧੂਆਂ ਦਾ ਪ੍ਰੇਮੀ ਸੀ,
ਸੀ, ਮਨ ਬੜਾ ਦੁਖੀ ਹੋਇਆ ਵੀ ਮੈਂ ਇਹਦਾ ਕੀ ਵਿਗਾੜਿਆ ਸੀ, ਇਹਨੇ ਪੁੱਤਰ ਹੀ ਮਾਰ ਦਿੱਤਾ, ਪਹਿਲਾਂ ਤਾਂ ਉਹਨੂੰ ਕੁੱਟਿਆ ਮਾਰਿਆ ਸਜ਼ਾ ਦਿੱਤੀ, ਫਿਰ ਬਾਅਦ ਵਿੱਚ ਉਹਨੇ ਸਲਾਹ ਕੀਤੀ ਆਪਣੇ ਮੰਤਰੀਆਂ ਨਾਲ ਵੀ ਚਲੋ ਇਹ ਮਰਨ ਵਾਲਾ ਤਾਂ ਮਰ ਗਿਆ, ਵੀ ਮਾਰ ਤਾਂ ਦਿੱਤਾ ਇਹਨੇ ਬੱਚੇ ਨੂੰ ਸਾਧੂ ਨੇ, ਇਸ ਮਾਰੇ ਸੁੱਤ ਜੀਏ ਨਾ ਹਮਾਰਾ, ਮੈਂ ਇਹਨੂੰ ਮਾਰ ਸਕਦਾ, ਇਹਨੂੰ ਸੂਲੀ ਚਾੜ ਸਕਦਾ, ਫਾਂਸੀ ਦੇ ਸਕਦਾ, ਪਰ ਹੁਣ ਇਹਦੇ ਮਾਰਨ ਕਰਕੇ ਪੁੱਤਰ ਤਾਂ ਜਿਉਂਦਾ ਹੋ ਨਹੀਂ ਜਾਣਾ। ਇੱਕ ਹੱਥ ਕੋ ਕਾਟ ਨਿਕਾਰਾ, ਕਹਿੰਦੇ ਫਿਰ ਇਹ ਸਜ਼ਾ ਦਿੱਤੀ ਵੀ ਜਿਸ ਹੱਥ ਨਾਲ ਇਹਨੇ ਕਟਾਰ ਮਾਰੀ ਹੈ ਨਾ ਬੱਚੇ ਦੇ, ਉਹ ਹੱਥ ਇਹਦਾ ਕੱਟ ਦਿੱਤਾ ਜਾਵੇ, ਇਹਦੇ ਲਈ ਇੰਨੀ ਬੜੀ ਸਜ਼ਾ, ਚਲੋ ਇਹਨੂੰ ਜਾਨੋ ਨਹੀਂ ਮਾਰਦੇ ਕਿਉਂਕਿ ਸਾਧੂਆਂ ਦਾ ਪ੍ਰੇਮੀ ਸੀ, ਮਨ ਵੀ ਬੜਾ ਦੁਖੀ ਸੀ, ਉਂਝ ਕਹਿਣ ਲੱਗਾ ਇਹਦੇ ਮਾਰਨ ਕਰਕੇ ਕਿਹੜਾ ਪੁੱਤਰ ਨੇ ਜਿਉਂਦਾ ਹੋ ਜਾਣਾ, ਜੋ ਹੋਣਾ ਸੀ ਹੋ ਗਿਆ, ਇਹਨੂੰ ਇਹ ਸਜ਼ਾ ਦੇ ਦਿੱਤੀ ਜਾਵੇ, ਸਾਰੀ ਉਮਰ ਯਾਦ ਰੱਖੇਗਾ ਵੀ ਇਹਨੇ ਬੇਕਸੂਰ ਮੇਰੇ ਪੁੱਤਰ ਨੂੰ ਮਾਰਿਆ ਸੀ, ਉਹਦਾ ਹੱਥ ਕਟਵਾ ਦਿੱਤਾ ਜੀ। ਕਹਿੰਦੇ ਬਹੁਤ ਦੁਖੀ ਹੋਇਆ ਉਹ ਸਾਧੂ ਤੇ ਆਪਣਾ ਕੱਟਿਆ ਹੋਇਆ ਹੱਥ ਲੈ ਕੇ ਉਹਦੇ ਮਹੱਲਾ ਚੋਂ ਨਿਕਲ ਗਿਆ ਜੀ। ਤਤ ਪ੍ਰਭ ਕੇ ਘਰ ਹੈ ਨਿਆਏ, ਹੁਣ ਮਨ ਵਿੱਚ ਵਿਚਾਰਦਾ ਜਾਂਦਾ ਵੀ ਮੈਂ ਤਾਂ ਸੁਣਿਆ ਸੀ ਪਰਮਾਤਮਾ ਦੇ ਘਰ ਸਦਾ ਹੀ ਨਿਆਂ ਹੁੰਦਾ, ਉੱਥੇ ਕਿਸੇ ਨਾਲ ਧੱਕੇਸ਼ਾਹੀ ਨਹੀਂ ਕੀਤੀ ਜਾਂਦੀ, ਬੇਨਿਆਈ ਨਹੀਂ ਹੁੰਦੀ। ਨਹਿ ਅਗ ਮੈਂ ਕਿਆ ਮਿਲੀ ਸਜਾਏ, ਕਹਿੰਦਾ ਮੈਂ ਤਾਂ ਸਾਰੀ ਜ਼ਿੰਦਗੀ ਕੋਈ ਪਾਪ ਨਹੀਂ ਕੀਤਾ, ਮੈਂ ਤਾਂ ਸਿਰਫ ਬੰਦਗੀ ਕਰਦੇ ਨੇ ਜ਼ਿੰਦਗੀ ਬਤੀਤ ਕੀਤੀ, ਚੰਗੇ ਕਰਮ ਕੀਤੇ, ਫਿਰ ਇਹ ਮੈਨੂੰ ਸਜ਼ਾ ਕਿਸ ਗੱਲ ਦੀ ਮਿਲੀ ਹੈ। ਮੋਹੇ ਸਾਥ ਨਿਆਏ ਕੀਓ ਹਰ, ਕਹਿੰਦੇ ਇਹਦਾ ਮਤਲਬ ਹੈ ਵੀ ਸਿਰਫ ਗੱਲ ਹੀ ਬਣੀ ਹੈ ਵੀ ਪਰਮਾਤਮਾ ਕਿਸੇ ਨਾਲ ਬੇਨਿਆਈ ਨਹੀਂ ਕਰਦਾ, ਮੇਰੇ ਨਾਲ ਤਾਂ ਉਹਨੇ ਨਿਆਂ ਨਹੀਂ ਕੀਤਾ ਹੈ। ਇਹ ਮੈਂ ਵਿਚਾਰ ਚਿੰਤਾ ਬੜ ਉਰਤ ਹਰ, ਇਹ ਮਨ ਵਿੱਚ ਉਹਦੇ ਵਿਚਾਰਾਂ ਚੱਲੀ ਜਾਂਦੀਆਂ, ਸਾਧੂ ਦੇ ਬੜੀ ਚਿੰਤਾ ਲੱਗੀ ਵੀ ਮੈਂ ਮਾਰਿਆ ਵੀ ਨਹੀਂ ਸੀ ਉਹਨੂੰ, ਪਾਪ ਵੀ ਕੋਈ ਨਹੀਂ ਕੀਤਾ, ਉਹਨੇ ਮੇਰਾ ਨਾਂ ਲਾ ਦਿੱਤਾ ਤੇ ਹੱਥ ਕੱਟ ਦਿੱਤਾ ਗਿਆ, ਇਹ ਕਿਸ ਪਾਪ ਦੀ ਸਜ਼ਾ ਹੋਈ? ਸੁਣਿਓ ਬਸੈ ਤੇ ਕਾਂਸੀ ਮਾਹੇ, ਕਹਿੰਦੇ ਫਿਰ ਉਹਨੂੰ ਪਤਾ ਲੱਗਾ ਸਾਧੂ ਨੂੰ ਵੀ ਕਾਂਸੀ ਵਿੱਚ ਇੱਕ ਐਸਾ ਵਿਦਵਾਨ ਬੰਦਾ ਰਹਿੰਦਾ ਹੈ, ਪ੍ਰਥਮ ਜਨਮ ਕੀ ਸਦਕੋ ਪ੍ਰਾਹੇ, ਜਿਹੜਾ ਪਹਿਲੇ ਜਨਮ ਦੇ ਕਰਮਾਂ ਦੀ ਵੀ ਗੱਲ ਦੱਸ ਸਕਦਾ ਹੈ, ਜਿਸ ਨੂੰ ਸਾਰੇ ਕੀਤੇ ਹੋਏ ਕਰਮਾਂ ਦੇ ਫਲ ਅਨੁਸਾਰ ਪਤਾ ਹੁੰਦਾ ਵੀ ਇਹ ਕਿਸ ਕਰਮ ਦਾ ਕੀ ਫਲ ਮਿਲਿਆ, ਏਡਾ ਵੱਡਾ ਕੋਈ ਵਿਦਵਾਨ ਹੈਗਾ ਕਾਂਸੀ ਵਿੱਚ। ਕਰਮ ਵਿਆਪ ਸੋ ਗ੍ਰੰਥ ਵਿਚਾਰ ਹੈ, ਕਹਿੰਦੇ ਉਹਨੇ ਉਹ ਗ੍ਰੰਥ ਸਾਰਾ ਪੜਿਆ ਹੋਇਆ ਜਿਹੜਾ ਕਰਮਾਂ ਅਨੁਸਾਰ ਫਲ ਦੱਸਦਾ ਵੀ ਕਿਹੜੀ ਸਜ਼ਾ ਕਿਸ ਕਰਮ ਦੀ ਹੋ ਸਕਦੀ ਹੈ। ਦੁੱਖ ਸੁੱਖ ਕੋ ਸਭ ਹੇ ਵਿਚਾਰ ਹੈ, ਕਹਿੰਦੇ ਉਹ ਦੱਸ ਸਕਦਾ ਵੀ ਜਿਹੜਾ ਦੁੱਖ ਮਿਲਿਆ ਸੁੱਖ ਮਿਲਿਆ ਇਹਦੇ ਪਿੱਛੇ ਕੀ ਕਰਮ ਕੰਮ ਕਰਦਾ ਪਿਆ ਸੀ। ਗਇਓ ਸਾਧ ਬੂਝਤ ਘਰ ਨਾਮ, ਕਹਿੰਦੇ ਉਹ ਚਲੇ ਗਿਆ ਜੀ ਕਾਂਸੀ ਪੁੱਛਣ ਵਾਸਤੇ ਵੀ ਮੈਨੂੰ ਕਿਸ ਪਾਪ ਦੀ ਸਜ਼ਾ ਮਿਲੀ ਹੈ, ਤੇ ਉਹਦਾ ਘਰ ਪੁੱਛਦਾ ਪੁੱਛਦਾ ਚਲੇ ਗਿਆ ਉਸ ਵਿਦਵਾਨ ਬੰਦੇ ਦਾ। ਦਿਜਨ ਹੁਤੋਂ ਬੈਠੀ ਤਿਸ ਥਾਮ, ਕਹਿੰਦੇ ਆਪ ਤਾਂ ਉਸ ਵੇਲੇ ਉਹ ਵਿਦਵਾਨ ਘਰ ਨਹੀਂ ਸੀ, ਉਹਦੀ ਘਰ ਵਾਲੀ ਬੈਠੀ ਹੋਈ ਸੀ ਘਰੇ। ਪੁੱਛਤ ਪਿਓ ਵਿਪਰਕਤ ਗਇਓ, ਕਹਿੰਦੇ ਜਦੋਂ ਉਹਨੇ ਜਾ ਕੇ ਸਾਧੂ ਨੇ ਪੁੱਛਿਆ ਵੀ ਉਹ ਗੁਰਮੁਖ ਪਿਆਰਾ ਕਿੱਧਰ ਗਿਆ ਜਿਹੜਾ ਦੱਸ ਸਕਦਾ ਕਰਮਾਂ ਅਨੁਸਾਰ ਸਾਰਾ ਫਲ, ਸੁਣ ਤ੍ਰਿਆ ਹਿਰਦਾ ਰੋਸ ਬੋ ਕਯੋ, ਕਹਿੰਦੇ ਉਹ ਅੱਗਿਓਂ ਗੁੱਸੇ ਵਿੱਚ ਹੀ ਭਰੀ ਬੈਠੀ ਸੀ, ਉਹਨੇ ਬੜਾ ਗੁੱਸੇ ਵਿੱਚ ਕੌੜੇ ਕੌੜੇ ਅੱਗਿਓਂ ਬੋਲ ਬੋਲੇ ਜੀ। ਕੁਛ ਨਿਜ ਪਤ ਕੋ ਗਾਲ ਉਚਾਰੀ, ਕੁਝ ਤੇ ਉਹਨੇ ਕੁਛ ਨਿਜ ਪਤ ਕੋ ਗਾਲ ਉਚਾਰੀ, ਕਹਿੰਦੇ ਪਹਿਲਾਂ ਤਾਂ ਕੁਝ ਗਾਲਾਂ ਉਹਨੇ ਆਪਣੇ ਪਤੀ ਨੂੰ ਕੱਢੀਆਂ ਜਿਹੜਾ ਵਿਦਵਾਨ ਸੀ, ਨਿਠੁਰ ਸਾਧ ਕੋ ਲੇ ਕਲਕਾਰੀ, ਤੇ ਫਿਰ ਕੁਝ ਕ ਗਾਲਾਂ ਉਹਨੇ ਸਾਧੂ ਨੂੰ ਕੱਢੀਆਂ, ਬੜਾ ਕੌੜਾ ਬੋਲੀ ਆਪਣੇ ਜਦ ਉਹਨੇ ਆਖਿਆ ਨਾ ਜੀ ਉਹ ਕਿੱਥੇ ਗਏ ਮੈਂ ਤਾਂ ਮਿਲਣਾ ਸੀ, ਜਿਹੜੇ ਕਰਮਾਂ ਅਨੁਸਾਰ ਦੱਸ ਸਕਦੇ ਆ ਉਹ ਕੌੜਾ ਬੋਲਣ ਲੱਗ ਪਈ, ਗੱਲ ਛੇੜਨ ਦੀ ਢੇਰ ਸੀ, ਪਹਿਲਾਂ ਆਪਣੇ ਘਰ ਵਾਲੇ ਨੂੰ ਮੰਦਾ ਚੰਗਾ ਬੋਲਿਆ, ਫਿਰ ਉਹਨੂੰ ਸਾਧੂ ਨੂੰ ਬੋਲਿਆ ਜੀ ਉਸਨੇ। ਬਿਸਮਤ ਰਹੋ ਕਾਂ ਤੇ ਜਨਾਰ, ਕਹਿੰਦੇ ਉਹ ਚਾਰਾ ਪਿੱਛੇ ਹੋ ਗਿਆ ਵਾਪਸ ਆ ਗਿਆ ਤੇ ਬੜਾ ਹੈਰਾਨ ਹੋਇਆ ਉਹ। ਸੋ ਪੰਡਿਤ ਮੈਂ ਸੁਣਿਆ ਉਦਾਰ, ਕਹਿਣ ਲੱਗਾ ਮੈਂ ਤੇ ਸੁਣਿਆ ਸੀ ਵੀ ਪੰਡਿਤ ਹੁੰਦੇ ਵਿਦਵਾਨ ਨੂੰ ਕਹਿੰਦੇ, ਕਹਿੰਦੇ ਮੈਂ ਤਾਂ ਸੁਣਿਆ ਸੀ ਬੜਾ ਤਕੜਾ ਵਿਦਵਾਨ ਹੈ, ਇਹਦੀ ਦੂਰ ਦੂਰ ਤੱਕ ਧੁੰਮ ਹੈ, ਤੇਰੇ ਉਹ ਦਵਾਰ ਬਾਹਰ ਜੇ ਆਇਓ, ਪਰ ਇਹਦੇ ਘਰ ਵਾਲੀ ਇੰਨੀ ਕੌੜੀ ਵੀ ਮੈਂ ਪੁੱਛਿਆ ਹੀ ਸੀ ਸਿਰਫ ਤੇ ਉਹਨੂੰ ਵੀ ਗਾਲਾਂ ਕੱਢਦੀ ਹੈ ਮੈਨੂੰ ਵੀ ਕੱਢਦੀ, ਇਹ ਸੋਚ ਕੇ ਤੇ ਘਰ ਦੇ ਬਾਹਰ ਬਾਹਰ ਬੈਠ ਗਿਆ ਉਹ ਜੀ ਵੀ ਚਲੋ ਜਦੋਂ ਉਹ ਆਵੇਗਾ ਬਾਹਰੋਂ ਉਦੋਂ ਉਹਨੂੰ ਮਿਲਾਂਗੇ। ਸਭ ਆਪਣੋ ਪ੍ਰਸੰਗ ਸੁਣਾਇਓ, ਕਹਿੰਦੇ ਜਦੋਂ ਉਹ ਘਰ ਆਇਆ ਤਾਂ ਉਹਨੂੰ ਮਿਲ ਕੇ ਉਹਨੇ ਅੱਗੇ ਨਮਸਕਾਰ ਕੀਤੀ, ਆਪਣੀ ਸਾਰੀ ਗੱਲ ਦੱਸੀ ਉਸਨੇ ਸਾਧੂ ਨੇ, ਕਹੀ ਤੇ ਸਤਰੀਆ ਕੀ ਬਾਤ, ਫਿਰ ਆਪਣੀ ਗੱਲ ਦੱਸ ਕੇ ਤੇ ਫਿਰ ਉਹਦੀ ਘਰ ਵਾਲੀ ਦੀ ਵੀ ਗੱਲ ਛੇੜੀ, ਕਹਿੰਦਾ ਜੀ ਮੈਂ ਬੜਾ ਹੈਰਾਨ ਹੋਇਆ ਮੈਂ ਇੰਨੀ ਦੂਰੋਂ ਚੱਲ ਕੇ ਆਇਆ, ਤੁਸੀਂ ਏਡੇ ਵਿਦਵਾਨ ਪੁਰਸ਼ ਜੇ, ਇੰਨਾ ਕੌੜਾ ਸੁਭਾਅ ਤੁਹਾਡੀ ਪਤਨੀ ਦਾ, ਮੇਰੇ ਪੁੱਛਣ ਦੀ ਡੇਰ ਸੀ ਤੇ ਤੁਹਾਨੂੰ ਬੜੀਆਂ ਗਾਲਾਂ ਕੱਢੀਆਂ ਮੈਨੂੰ ਵੀ ਕੱਢੀਆਂ ਵਿੱਚ ਹੀ ਉਸਨੇ। ਬੂਝੇ ਗਾਰ ਨਿਕਾਰ ਜਾਤ, ਕਹਿਣ ਲੱਗਾ ਪੁੱਛਿਆ ਹੀ ਸੀ ਨਾ ਬਸ ਪੁੱਛਣ ਪੁੱਛਣ ਸਾਰ ਹੀ ਉਹ ਤਾਂ ਗਾਲਾਂ ਕੱਢਣ ਲੱਗ ਪਈ। ਪੰਡਿਤ ਬੈਠ ਵਿਚਾਰ ਸੁਣਾਇਓ, ਕਹਿੰਦੇ ਉਹ ਵਿਦਵਾਨ ਬੈਠ ਗਿਆ, ਕਹਿੰਦਾ ਆਜਾ ਕੋਈ ਗੱਲ ਨੀ ਏਦਾਂ ਹੀ ਕਰਦੀ ਹੁੰਦੀ ਹੈ, ਉਹਨੂੰ ਬਿਠਾਲ ਲਿਆ ਆਪਣੇ ਕੋਲੇ ਤੇ ਫਿਰ ਏਦਾਂ ਗੱਲ ਸ਼ੁਰੂ ਕੀਤੀ ਉਹਦੇ ਸਾਧੂ ਦੇ ਨਾਲ ਜੀ। ਕਾਰਨ ਸੁਣੋ ਆਪ ਜੀ ਆਇਓ, ਕਹਿਣ ਲੱਗਾ ਵੀ ਤੂੰ ਮੈਨੂੰ ਦੋ ਗੱਲਾਂ ਦੱਸੀਆਂ, ਇੱਕ ਤਾਂ ਤੂੰ ਆਪਣੀ ਗੱਲ ਦੱਸੀ ਵੀ ਆ ਮੈਨੂੰ ਸਜ਼ਾ ਕਿਸ ਗੱਲ ਦੀ ਮਿਲੀ ਹੱਥ ਕੱਢ ਦਿੱਤਾ, ਤੇ ਦੂਸਰਾ ਤੂੰ ਮੇਰੀ ਘਰ ਵਾਲੀ ਦੀ ਗੱਲ ਕੀਤੀ, ਪਹਿਲਾਂ ਉਹ ਸੁਣ ਜਿਸ ਕਰਕੇ ਤੂੰ ਇੰਨੀ ਦੂਰੋਂ ਚੱਲ ਕੇ ਆਇਆ ਹੈ। ਪ੍ਰਥਮ ਜਨਮ ਮੈਂ ਤੁਮ ਤੇ ਜੇ ਹੁਤੋ, ਕਹਿਣ ਲੱਗਾ ਭਈ ਪਹਿਲੇ ਜਨਮ ਵਿੱਚ ਤੂੰ ਪੰਡਿਤ ਸਾਂ, ਤੇਰਾ ਜਿਹੜਾ ਪਹਿਲਾ ਜਨਮ ਉਹ ਕਰਮ ਅਨੁਸਾਰ ਸਾਧਸੰਗ ਜੀ ਹੁਣ ਦੱਸਣ ਲੱਗਾ, ਕਹਿੰਦਾ ਵੀ ਕਰਮ ਗਤੀ ਤੇਰੀ ਕਹਿੰਦੀ ਹੈ ਵੀ ਪਹਿਲਾਂ ਤੇਰਾ ਜਿਹੜਾ ਜਨਮ ਸੀ ਇਹ ਪੰਡਤਾਂ ਦੇ ਘਰ ਦਾ ਸੀ, ਬੈਠਿਓ ਜਲ ਤਟ ਮੱਜਨ ਕੀਤੋ, ਤੇ ਕਹਿੰਦੇ ਇੱਕ ਵਾਰ ਤੂੰ ਨਦੀ ਦੇ ਕਿਨਾਰੇ ਇਸ਼ਨਾਨ ਕਰਕੇ ਤੇ ਬੈਠਾ ਹੋਇਆ ਸਾਂ, ਇੱਕ ਹੱਥ ਗੋਮੁਖੀ ਮੁਝਾਰੀ,
तेरे एक हाथ विच माला सी ते हाथ उपर तू गोमुखी चाढ़ी। गोमुखी कहिंदे सत्संग जी एक गुथली जी बनाई हुंदी है, छोटा जिहा बैग जिहा ते लका के माला जिहड़े फेरदे उह गोमुखी विच हाथ पा लैंदे आ ते उहदे अंदर माला फेरदे रहिंदे। कहिंदे तू इशनान करके नदी तों किनारे बैठ के अपने हाथ च माला फड़ के उपर गोमुखी पा के ते माला फेरदा पिया सां। फेरत माला ऊचो सारी, कहिंदे तू माला फेरदा पिया सां, ਉਹਦੇ ਨਾਲ ਨਾਲ ਕੋਈ ਆਪਣਾ ਕੋਈ ਮੰਤਰ ਪੜਦਾ ਪਿਆ ਸਾਂ, ਉਸਤਤ ਕਰਦਾ ਪਿਆ ਸਾਂ ਰੱਬ ਦੀ। ਤਬ ਇੱਕ ਧੇਨ ਤਰਾਸ ਕੋ ਪਾਏ, ਕਹਿੰਦੇ ਉਹਨੇ ਜਿਹਨੂੰ ਕਿਹਾ ਵੀ ਤੇਰੇ ਮੂਹਰਿਓਂ ਦੀ ਇੱਕ ਡਰੀ ਹੋਈ ਗਊ ਭੱਜ ਕੇ ਨਿਕਲੀ ਦੂਸਰੇ ਪਾਸੇ ਨੂੰ। ਦੂਜਾ ਕੇ ਕੋ ਗਈ ਭਲਾਏ, ਕਹਿੰਦੇ ਤੇਰੇ ਅੱਗਿਓਂ ਦੀ ਉਹ ਭੱਜ ਕੇ ਨਿਕਲ ਗਈ ਤੇ ਦੂਰ ਚਲੀ ਗਈ। ਪਿੱਛੇ ਆਇਓ ਦੁਸ਼ਟ ਕਸਾਈ, ਕਹਿੰਦੇ ਉਹਨੂੰ ਲੱਭਦਾ ਲੱਭਦਾ ਉਹਦੇ ਪਿੱਛੇ ਕਸਾਈ ਆ ਗਿਆ। ਉਹ ਅਸਲ ਵਿੱਚ ਉਹ ਕਸਾਈ ਵਿੱਚ ਕੋਲੋਂ ਛੁੱਟ ਕੇ ਭੱਜੀ ਸੀ, ਤੇਰੇ ਅੱਗਿਓਂ ਦੀ ਲੰਘ ਗਈ ਤੇ ਮੁੜ ਕੇ ਕਸਾਈ ਬਾਅਦ ਵਿੱਚ ਆ ਗਿਆ ਪਿੱਛੇ। ਤਿੰਨ ਬੂਜੀ ਆਈ, ਕਹਿੰਦੇ ਉਹਨੇ ਆਣ ਕੇ ਤੈਨੂੰ ਪੁੱਛਿਆ ਭਈ ਗੁਰਮੁਖੋ ਇੱਧਰ ਦੀ ਗਊ ਨੀ ਭੱਜੀ ਜਾਂਦੀ ਵੇਖੀ ਕੋਈ? ਮੋਨ ਧਰੀ ਮੁਖ ਤੇ ਨਾ ਲਾਈ, ਕਹਿੰਦੇ ਤੂੰ ਉਸ ਵੇਲੇ ਜਪ ਰਿਹਾ ਸਾਂ ਆਪਣਾ ਮੰਤਰ, ਆਪਣੀ ਕੋਈ ਤਪੱਸਿਆ ਕਰਦਾ ਪਿਆ ਸੀ, ਇਸ ਕਰਕੇ ਮੁਖੋਂ ਤੇ ਤੂੰ ਕੁਝ ਨਾ ਬੋਲਿਆ ਉਸ ਵੇਲੇ। ਗਈ ਇਤੈ ਕਰ ਹੱਥ ਬਤਾਈ, ਪਰ ਕਹਿੰਦੇ ਉਹ ਹੱਥ ਦਾ ਇਸ਼ਾਰਾ ਕਰਕੇ ਦੱਸ ਦਿੱਤਾ ਵੀ ਇਸ ਪਾਸੇ ਗਈ ਹੈ ਜਿੱਧਰ ਨੂੰ ਗਊ ਭੱਜ ਕੇ ਗਈ ਸੀ। ਤੂੰ ਮੁਖੋਂ ਤਾਂ ਨਹੀਂ ਬੋਲਿਆ ਪਰ ਹੱਥ ਨਾਲ ਉਹਨੂੰ ਕਸਾਈ ਨੂੰ ਇਸ਼ਾਰਾ ਕਰ ਦਿੱਤਾ ਵੀ ਇੱਧਰ ਨੂੰ ਗਈ ਗਊ। ਜਾਏ ਗਈ ਸੋ ਧੇਨ ਵਿਚਾਰੀ, ਕਹਿੰਦੇ ਉਹ ਵਿਚਾਰੀ ਗਊ ਜਾ ਕੇ ਉਹਨੇ ਕਸਾਈ ਨੇ ਫੜ ਲਈ। ਨਿੰਜ ਸਦਨ ਵਿਖੇ ਤਨ ਮਾਰੀ, ਉਹ ਕਸਾਈ ਸੀ ਉਹਨੇ ਲਿਆ ਕੇ ਆਪਣੇ ਘਰੇ ਗਊ ਦਾ ਕਤਲ ਕਰ ਦਿੱਤਾ, ਮਾਰ ਦਿੱਤੀ ਉਹ। ਪੂਰਬਲੇ ਪੁੰਨਨ ਕੋ ਪਾਏ, ਕਹਿੰਦੇ ਪੂਰਬਲੇ ਕਿਸੇ ਪੁੰਨ ਕਰਕੇ ਭਇਓ ਕਸਾਈ ਨੂਤਨ ਰਾਏ, ਉਹ ਜਿਹੜਾ ਕਸਾਈ ਸੀ ਉਹ ਉਸ ਰਾਜੇ ਦਾ ਪੁੱਤਰ ਬਣਿਆ ਜਿਹਨੂੰ ਕਤਲ ਕਰਨ ਦਾ ਤੇਰੇ ਤੇ ਇਲਜ਼ਾਮ ਲੱਗਾ ਹੈ। ਨਿਰਪ ਕੀ ਸੁਤਾ ਧੇਨ ਤਨ ਪਾਇਓ, ਤੇ ਜਿਹੜੀ ਉਹਦੀ ਘਰ ਵਾਲੀ ਸੀ ਨਾ ਜਿਹਨੇ ਤੇਰਾ ਨਾਂ ਲਾ ਦਿੱਤਾ, ਉਹ ਗਊ ਸੀ ਜਿਹੜੀ ਭੱਜ ਕੇ ਗਈ ਤੇ ਕਸਾਈ ਫੜ ਕੇ ਲਿਆਇਆ ਸੀ। ਹਿਤ ਬਦਲੇ ਸੰਜੋਗ ਬਤਾਇਓ, ਬਸ ਕਹਿੰਦੇ ਬਦਲੇ ਵਾਸਤੇ ਪ੍ਰਮਾਤਮਾ ਨੇ ਸੰਜੋਗ ਐਸਾ ਜੋੜ ਦਿੱਤਾ ਉਹਨਾਂ ਦੋਨਾਂ ਦਾ। ਤਿਸ ਸਤਰੀਆ ਨੇ ਸੋ ਨਿਰਪ ਸੁਤ ਮਾਰਿਓ, ਕਹਿੰਦੇ ਉਸ ਘਰ ਵਾਲੀ ਨੇ ਆਪਣਾ ਪਤੀ ਤਾਂ ਮਾਰਿਆ, ਕਿਉਂ? ਕਿਉਂਕਿ ਉਹ ਗਊ ਸੀ ਤੇ ਉਹਦਾ ਉਸ ਵੇਲੇ ਉਹ ਕਸਾਈ ਸੀ ਉਹਨੇ ਉਹ ਮਾਰੀ ਸੀ। ਬਦਲੇ ਵਾਸਤੇ ਪ੍ਰਮਾਤਮਾ ਨੇ ਸੰਜੋਗ ਬਣਾ ਦਿੱਤਾ, ਕਿਉਂਕਿ ਕਰਮ ਗਤੀ ਜਿਹੜੀ ਭੁਗਤਾਉਣੀ ਹੁੰਦੀ ਪ੍ਰਮਾਤਮਾ ਨੇ, ਭੋਗੇ ਬਿਨ ਭਾਗੇ ਨਹੀਂ ਕਰਮ ਗਤੀ ਬਲਵਾਨ ਵਿਦਵਾਨਾਂ ਨੇ ਆਖਿਆ। ਕਹਿੰਦੇ ਬਸ ਉਹਨੇ ਉਹ ਬਦਲਾ ਲਿਆ ਆਪਣਾ ਪਤੀ ਉਹਨੇ ਤਾਂ ਮਾਰਿਆ ਸੀ। ਕਰੇ ਤਰਾਸ ਤੋਂ ਨਾਮ ਉਚਾਰਿਓ, ਕਹਿੰਦੇ ਡਰਦੀ ਨੇ ਫਿਰ ਤੇਰਾ ਨਾਂ, ਉਹਨੇ ਆਖਿਆ ਮੇਰਾ ਨਾਮ ਕਾਹਤੋਂ ਲੈ ਤਾ? ਚਲੋ ਠੀਕ ਹੈ, ਉਹਨਾਂ ਦਾ ਤਾਂ ਆਪਸ ਵਿੱਚ ਦੀ ਕੋਈ ਪੁਰਾਣਾ ਵੈਰ ਚੱਲਦਾ ਸੀ ਤੇ ਉਹਨੇ ਬਦਲਾ ਲੈ ਲਿਆ, ਤੇ ਮੈਂ ਤਾਂ ਮਾਰਿਆ ਹੀ ਨਹੀਂ ਸੀ, ਮੇਰਾ ਨਾਮ ਕਿਉਂ ਲਿਆ? ਉਹ ਕਹਿੰਦੇ ਹੁਣ ਦੱਸਦੇ ਹਾਂ ਤੈਨੂੰ। ਹੱਥ ਸਾਥ ਲੈ ਧੇਨ ਬਤਾਈ, ਕਹਿੰਦੇ ਇਸੇ ਹੱਥ ਨਾਲ ਤੂੰ ਇਸ਼ਾਰਾ ਕਰਕੇ ਆਖਿਆ ਸੀ ਵੀ ਗਊ ਐਸ ਪਾਸੇ ਗਈ ਭੱਜ ਕੇ। ਕਿਸ ਕੋ ਫਲ ਪਾ ਦੀਨ ਕਟਾਈ, ਕਹਿਣ ਲੱਗਾ ਬਸ ਉਹ ਉਸ ਕਰਮ ਦਾ ਫਲ ਤੈਨੂੰ ਮਿਲਿਆ ਜਿਹੜਾ ਤੇਰਾ ਹੱਥ ਕੱਟਿਆ ਗਿਆ ਹੈ। ਪ੍ਰਭ ਅਨਿਆਏ ਕਰੈ ਨਾ ਕੈਸੇ, ਉਹ ਕਹਿਣ ਲੱਗਾ ਪ੍ਰਮਾਤਮਾ ਕਦੇ ਵੀ ਅਨਿਆ ਨਹੀਂ ਕਰਦਾ, ਕਦੇ ਵੀ ਬੇਅਨਿਆਈ ਨਹੀਂ ਕਰਦਾ ਪ੍ਰਮਾਤਮਾ। ਕਰੇ ਕਰਮ ਤੇ ਦੇ ਫਲ ਤੈਸੇ, ਬਸ ਜਿਸ ਤਰ੍ਹਾਂ ਦਾ ਕਿਸੇ ਨੇ ਕਰਮ ਕੀਤਾ, ਕਰੇ ਕਰਮ ਤੇ ਦੇ ਫਲ ਤੈਸੇ, ਜਿਸ ਤਰ੍ਹਾਂ ਦਾ ਕਰਮ ਕੀਤਾ ਹੁੰਦਾ ਉਹਦਾ ਫਲ ਪ੍ਰਮਾਤਮਾ ਨੇ ਉਹਨੂੰ ਦੇਣਾ ਹੁੰਦਾ, ਇਹ ਸੰਯੋਗ ਪ੍ਰਾਰਬਧ ਪ੍ਰਮਾਤਮਾ ਨੇ ਬਣਾਉਣੀ ਹੁੰਦੀ। ਔਰ ਇਹ ਗੱਲ ਵੀ ਸਤਸੰਗ ਜੀ ਠੀਕ ਹੈ, ਮਹਾਰਾਜ ਜੀ ਦੇ ਬਚਨੋਂ ਕਹਿੰਦੇ ਦੱਦਾ ਦੋਸ ਨਾ ਦੇਊ ਕਿਸੇ, ਦੋਸ ਕਰਮਾਂ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੇ ਅਵਰ ਜਾਂ। ਕਹਿੰਦੇ ਜੋ ਮੈਂ ਕੀਤਾ ਸੀ ਉਹੀ ਮੈਨੂੰ ਕੱਟਣਾ ਪਿਆ। ਬਸ ਕੱਲ ਵੀ ਆਪਾਂ ਦੇਖੋ ਜਦੋਂ ਮਹੀਨੇ ਦੀ ਪੌੜੀ ਦੀ ਵਿਚਾਰ ਕੀਤੀ, ਸੋ ਚ ਬਚਨ ਆਇਆ ਜਿਹਾ ਬੀਜਿਆ ਸੋ ਲੈਣੇ ਕਰਮਾਂ ਸੰਦੜਾ ਖੇਤ। ਜਿਸ ਤਰ੍ਹਾਂ ਦੇ ਬੀਜ ਬੀਜਾਂਗੇ ਉਸੇ ਤਰ੍ਹਾਂ ਦਾ ਕੱਟਣਾ ਪਵੇਗਾ ਫਲ। ਜੋ ਵੀ ਕਰਮ ਕਰਾਂਗੇ ਉਹਦਾ ਫਲ ਜ਼ਰੂਰ ਭੋਗਣਾ ਪੈਣਾ, ਉਹ ਪਾਪ ਹੋਵੇ ਜਾਂ ਪੁੰਨ, ਚੰਗਾ ਹੋਵੇ ਜਾਂ ਮਾੜਾ। ਪ੍ਰਮਾਤਮਾ ਨੇ ਪ੍ਰਾਲਬਧ ਬਣਾ ਕੇ ਉਹ ਸੰਯੋਗ ਬਣਾਉਣਾ ਹੁੰਦਾ ਤੇ ਉਸ ਸੰਯੋਗ ਅਨੁਸਾਰ ਉਸ ਕਰਮ ਦਾ ਫਲ ਮਿਲਣਾ ਹੁੰਦਾ। ਇਸੇ ਕਰਕੇ ਅਕਾਲ ਪੁਰਖ ਵਾਹਿਗੁਰੂ ਨੂੰ ਫਲ ਵਰਦਾਤਾ ਕਹਿੰਦੇ, ਜਿਹਨੂੰ ਆਪਾਂ ਪਿੰਡਾਂ 'ਚ ਵਧਾਤਾ ਕਹਿ ਦਿੰਦੇ। ਮਤਲਬ ਜੋ ਕਰਮ ਕੀਤਾ ਉਹਦੇ ਅਨੁਸਾਰ ਉਹਨੇ ਫਲ ਦੇਣਾ ਹੁੰਦਾ ਜੀ। ਪ੍ਰਮਾਤਮਾ ਨੇ ਕਰਮ ਗਤੀ ਬਣਾਉਣੀ ਹੁੰਦੀ ਇਸ ਤਰ੍ਹਾਂ। ਕਹਿੰਦੇ ਇਸ ਕਰਕੇ ਇਹ ਜਾਣ ਲਾ ਵੀ ਪ੍ਰਮਾਤਮਾ ਦੇ ਘਰ ਵਿੱਚ ਕਦੇ ਵੀ ਅਨਿਆ ਨਹੀਂ ਹੁੰਦਾ, ਕਦੇ ਵੀ ਉਹ ਈਰਖਾ ਤੇ ਵੈਰ ਕਰਕੇ ਕਿਸੇ ਨੂੰ ਦੁੱਖ ਨਹੀਂ ਦਿੰਦਾ। ਹਰੇਕ ਮਨੁੱਖ ਨੂੰ ਆਪਣੇ ਕੀਤੇ ਹੋਏ ਦਾ ਫਲ ਭੋਗਣਾ ਪੈਂਦਾ, ਬਸ ਤੈਨੂੰ ਇਸ ਤੇਰੇ ਕਰਮ ਦੀ ਸਜ਼ਾ ਮਿਲੀ ਹੈ। ਮਮਤਰੀਆ ਕੋਸਨ ਲਿਹੋ ਪ੍ਰਸੰਗ, ਤੇ ਹੁਣ ਕਹਿਣ ਲੱਗਾ ਦੂਜੀ ਗੱਲ ਜਿਹੜੀ ਤੂੰ ਆਖੀ ਸੀ ਵੀ ਤੇਰੀ ਇਸਤਰੀ ਇੰਨੀ ਕਿਉਂ ਕੌੜੀ ਹੈ, ਵੀ ਮੈਂ ਤਾਂ ਸਿਰਫ ਤੇਰਾ ਹੀ ਆਣ ਕੇ ਪੁੱਛਿਆ ਸੀ ਉਹ ਕਿੱਥੇ ਗਿਆ ਤਾਂ ਗਾਲਾਂ ਲੱਗ ਪਈ ਕੱਢਣ। ਕਹਿੰਦਾ ਉਹ ਵੀ ਸੁਣ ਫਿਰ, ਇਹ ਵੀ ਇੱਕ ਸੰਯੋਗ ਹੀ ਆ ਸਾਡਾ ਪਿਛਲਾ। ਨਹਿ ਸੰਸੈ ਕਰੀਆ ਚਿਤ ਸੰਗ, ਕਹਿਣ ਲੱਗਾ ਮਨ 'ਚ ਕੋਈ ਸ਼ੰਕਾ ਨਾ ਕਰ, ਕੋਈ ਸੰਸਾ ਨਾ ਕਰ, ਇਹ ਪੂਰਬਲੇ ਸੰਯੋਗਾਂ ਕਰਕੇ ਏਦਾਂ ਹੋਇਆ ਹੁੰਦਾ ਸਾਰਾ ਕੁਝ। ਪੂਰਵ ਜਨਮ ਕਾ ਕੋ ਮੇਰਾ, ਕਹਿਣ ਲੱਗਾ ਪੂਰਬਲੇ ਜਨਮ ਵਿੱਚ ਮੈਂ ਕਾਂ ਸਾਂ। ਗਦੀ ਤ੍ਰਿਆ ਪਿਟ ਘਾਵ ਪੁਨੇਰਾ, ਤੇ ਕਹਿਣ ਲੱਗਾ ਵੀ ਇਹ ਜਿਹੜੀ ਮੇਰੀ ਇਸਤਰੀ ਨਾ ਗਦੀ ਤ੍ਰਿਆ, ਇਹ ਖੋਤੀ ਸੀ, ਗਦੀ ਦਾ ਜਨਮ ਸੀ,
पिठ उत्ते जख्म होया सी उस वेले एक बहुत ज्यादा। मैं आयो पिठ चोंच चलाई, कहिंदे मैं आया ते उह जख्म वेख के ते मैं उहदे उत्ते चुंज मार दित्ती। फसीयत है मैं निक निक साई, पर होया की कहिंदे भी उह गलिया जिहा जख्म सी उहदे विच चुंज अगे चली गई ते उह फस गई हड्डी दे विच जाके चुंज मेरी जिहड़ी सी। श्री गंगा जल विखे परवेसी, कहिंदे उह पीड़ दी मारी विचारी किनारे ते खलोती सी नदी दे ते दौड़ के उह पीड़ दी सताई हुई नदी विच वड़ गई। आगे गमन ते पीर विशेषी, कहिंदे बहुत ज्यादा पीड़ हुंदी सी, मैं क्योंकि अपनी चुंज नूं कढ़न वास्ते फड़फड़ाउंदा सां ते जिन्ना मैं उपरों हिलदा सां उन्ना उहनूं दुख लगदा सी, होर तां कुछ कर ना सकी ते उह पीड़ दी सताई भज के पाणी विच वड़ गई। ज्यों ज्यों मैं नहीं चुंज निकारी, कहिंदे जिवें जिवें मैं जोर लाउंदा सां अपनी चुंज कढ़ी कढ़न वास्ते, त्यों त्यों दुख ते परवसै बारी, कहिंदे तिवें तिवें उहनूं पीड़ हुंदी सी दुख लगदा सी तिवें तिवें उह डूंघे पाणी नूं तुरी गई। जै गंभीर धार तै गई, जिथे बहुत गंभीर तेज धार पाणी दी चलदी सी, फसी चुंज विच नै निकसई, कहिंदे उहदे विच मेरी चुंज फसी रही उहदे जख्म विच निकली ना ते ओ दर्द दी मारी विचारी डूंगे पानी विच चली गई। अधिक प्रभाव हाए दो, कहिंदे बस तेज पानी च जान करके दोवें जाने असी रोड़े पै गए। मूड़ शरीर त्याग कर सो, ते ओ डुब गई ओहदे नाल, कहिंदे मेरी भी ओहदी पेठ च चुंज फसी हुई सी इस करके मैं भी डुब गया ते दोवें जाने मर गए। श्री गंगा जल को फल भयो, बस कहिंदे ओथे चढ़ाई करन करके ए फल मिलिया। दोहन विपर घर जन्म सो लहयो, हुण दोनां दा साना मनुखा जन्म है, दोनां दा पंडतां दे घर दा जन्म है ते संजोग ऐसा बनिया ओ मेरी घर वाली बनी है ते मैं पति उसदा। कौन संबंध पायो संग मेरा, कहिंदे बस ओ पूर्वला संबंध संजोगां दा होण करके। प्रथम जन्म दुख दीन बढेरा, मैं उस जन्म विच ओनू दुख दिता सी बहुत ज्यादा, दुखी कीता सी। जाते कह कठोर दुख दे, बस हुण होर तां कुछ कर नहीं सकदी, कौड़ा बोल बोल के मैनू दुख देंदी हर वेले, मेरा हिरदा तपाउंदी रहिंदी है। पूर्व कर्म ताए फल लेत, कहिंदे इस करके मैं गुस्सा कोई नहीं करदा, मैनू पता है पूर्वले कर्म दा ही फल है। सुनत साध तब निश्चय आयो, कहिंदे इह गल सारी सुन के उस साधु नूं निश्चय आ गया भी परमात्मा ने कोई धक्केशाही नहीं कीती, कोई अन्याय नहीं कीता, कीते हुए कर्म दा ही फल भुगताया है। बिना कर्म दुख सुख ना पायो, क्योंकि बिना कीते हुए कर्म तो ना दुख सुख ना दुख मिलदा ना सुख मिलदा, जिस तरह दे कर्म कीते हुंदे उसे तरह दा परमात्मा ने फल देना हुंदा। श्री गुरु भने साच दज कहयो, कहिंदे ने ए महाराज सच्चे पातशाह जी ने दस दिता भी भाई तीर्थे ये गल तैनू तां सुनाई है भाई, देखो कीते हुए कर्म ने प्रालब्ध बनना हुंदा, बोलिया तां उहने सच सी उन्हें झूठ नहीं सी बोलिया, गऊ इधर गई सी उन्हें आख्या इधर गई इशारा कर दिता, पर उहदे इशारा करन करके गऊ की मौत हो गई, क्योंकि उन्होंने आख्या सी भी सच हमेशा सच बोलना सच परमात्मा का स्वरूप है ते सच बोलन वाले सत प्रतगी का जिहड़ी जिहड़ा नेड़ता वह परमात्मा ना हो जाती, पर महाराज ने आख्या सी इहदे च एक ब्रीक बिन्नी है इहदे च एक कुंडी है वह ये भाई जे किसी की जान जाती होवे तुहाडे सच बोलन करके और होवे भी बेकसूर किसी दे नाल तुहाडे सच बोलन करके जे धक्का हुंदा होवे उत्थे सच बोलन नाल चुप कर रहना चंगा हुंदा है। तेन बताए तो दुख लहयो, कहिंदे बस तैनू दुख तां मिलिया क्योंकि तू इशारा करके गऊ दा सिर्फ दस्या सी भी इस पासे गई है। सार्थ कार जिस हाथ बताई, कहिंदे जिस हाथ नाल इशारा कीता सी तू भी इस पासे गई है। सो कटवाए पीर को पाई, कहिंदे बस ओ तेरा कटिया गया इसे करके तू दुखी है इसे करके पीड़ झलनी पई तैनू। पूर्व कर्म फल मिल तो नाहे, क्योंकि पूर्वले कर्मां दा फल मिलदा उवें कोई किसी कारण करके दुख सुख नहीं हुंदा। सीता दुख पाए बनवाहे, कहिंदे देखो सीता रामचंद्र जी की घरवाली है और उस समय दे अवतार ने पर जंगलों में जाके कहिंदे दुख पाउणा पिया। गुर दिज संत तीन दुख पावे, कहिंदे जिस कारण करके जिस सच दे बोलन करके वह गुरु जी दे तो आपां विद्या प्राप्त कीती होवे कोई संत कोई गरीब कोई गऊ दुख लगता होवे उन्हां नूं जिसके साच कहे हुए जावे, कहिंदे जे भला उन्हां नूं दुख मिलता होवे तुहाडे सच बोलन करके सो अस साच नरक में डारै। महाराज कहिंदे इहो जे सच तों पासा वटणा चंगा जिस करके मुड़के आप नूं भी दुख झलना पवे। समत वंत ने कभू उचारै, हजूर ने आख्या जिहड़े सियाणे बंदे ने उह विचार कर लैंदे ने बिना विचार तों नहीं बोलदे, अड़ी कर लवे भी मैं तां सच आख्या जी मैं तां सच आख्या, बहुत वार सतसंग जी अखीं वेख्या होया भी सच सच नहीं हुंदा, बंदा भुलेखा खा जांदा जिद कर सकदा जी मैं तां सच आख्या सी ना, सारे सच बोलण वास्ते नहीं हुंदे इह भी सियाणियां दा कथन है। हजूर ने आख्या सच ही बोलना है, सच बोलन करके ही परमात्मा दे विच समाई होवेगी क्योंकि परमात्मा का स्वरूप सच है, पर इस बरीकी नूं याद रखना तुहाडे सच बोलन करके किसी संत नूं दुख मिलदा होवे कोई गऊ गरीब उत्ते जुल्म हुंदा होवे उस सच नालों कहिंदे उस वेले चुप चंगी हुंदी है ते बंदा जिद करके आखे नहीं जी मैं तो सच बोलिया, पर हो सकदा वह सच भी सच ना होवे। कहिंदे ने गुरमुख प्यारे विद्वान पुरश भई एक बारी दो भरा खेती करदे सी, सिर्फ एक मिनट वास्ते आपां बाहर जाणा समझण लई, उन्होंने खेती की फसल पक गई बोल लग गया फिर उन्होंने दोनों भरावां ने वंड ली जी, वह
उन्होंने अद्धा अद्धा अनाज वंड लिया। जिहड़ा वड्डा भरा सी उन्हें छोटे नूं आखिया जा तू घरों चाह लैके आ, उन्हें चाह पानी लैण वास्ते भेज दिता। तो कोई कोल दी गुरमुख प्यारा तुरिया जांदा सी, उहदा कुदरती ध्यान पिया, उन्हें वेख्या वो छां विच बैठ गया 10 मिनट। उन्हें वेख्या भी ये देख लो उम्र च भी वड्डा है, तो उन्होंने छोटे नूं पिंड नूं तोर के ते इन्हें 5-7 छज भर के ओहदे वाली ढेरी चों अपने वाली ढेरी च पा लए। भी किड्डा बेईमान है सका भरा, उन्होंने तोर दिता पहला पिंड नूं, ते हुण आप ओहदी ढेरी चों छज भर के दाणियां दे इधर कर ले। वह देखता रहा, उन्हें जिहनूं वह चाह लैके पिंडों आ गया। जदों वह आया तो कोई कारण उन्हें आण के कुछ चाह पानी पिया, तो मुड़के जिहड़ा वड्डा सी वह पिंड नूं तुर पिया। जदों वड्डा पिंड नूं गया तो छोटे ने 5-7 छज भरे ओहदे वाली ढेरी चों अपने वाली ढेरी च पा ले। फिर वह हसण लग पिया जिहड़ा वेहदा, कहिंदा तां दोवें बेईमान। मैं तो सोचा सी भी वड्डा बेईमानी करता, देखो इहनूं करनी नहीं चाहीदी, छोटे ना छोटा किहड़ा घट है, उहनूं पिंड नूं तोर के इहने छज उन्ने भर के दो वाधी भरे सगों इधर कर ले। पर फिर वह रह नहीं सकिया, उठ के गया, कहिंदा गुरमुखो ये की करी जाना तू, दस अपने सके भरा तोर के ते उहदे छज भर के इधर कर ली। वह हस पिया, कहिंदा नहीं जी तुसीं देखिया जो वह तां सच ही तुसीं देखिया, पर गल ही नहीं हैगी। कहिंदा गल की है? कहिंदा गल यह है भी असीं अनाज तां इक्को जिहा वंड लिया सी दोवां ने, ते हुण उह पिंड गए आ किसे काम ते, मैं अपनी ढेरी चों 6-7 छज कढ के उहदी ढेरी च पाए, क्योंकि वह वड्डा ते उहदे वल आवाजाई ज्यादा रहिंदी आ, कोई नंबरदार आउणा, कोई पुलिस आउंदी, कोई सरपंच आउंदा, उहदे वले बहिंदे ने, ते उहदा खर्चा ज्यादा। ते मैं मन च सोचा भी उदां उहने लैणे नहीं मेरे कोलों, क्योंकि मैं छोटा, ते मैं उहनूं दस्से तों बिना अपने वाली ढेरी चों कढ के उहदे च पाए आ। ते फिर उह होर हैरान हो गया। फिर जदों वड्डा आ गया, फिर उन्हें उन्होंने पुछया, उन्हें कहा भी मैं आह चीज़ देखी सी, तो तुसीं उहदी ढेरी चों कढ के दाने अपने च पा ले सी? कहिंदा नहीं नहीं तुसीं देखा तो सारा कुछ ठीक है, पर गल इह नहीं सी, वह मेरा छोटा भरा ते उहदी गृहस्थी वड्डी है, उहदा परिवार वड्डा मेरे तों, ते उवें मेरे कोलों उहने नहीं लैणे, ते उहनूं पिंड नूं तोर के मैं अपने वाली ढेरी चों उहदे विच 5-7 सज पाए सी, भी चलो इहदा परिवार वड्डा, इहदे बच्चे रज के प्रसादा छक लैणगे सारा साल। फिर वह बड़ा हैरान होया, कहिंदा मैं ते आख्या दोनों बेईमान है, पर असल च ते दोनों ही गुरमुख है, ये तो भले पुरश ने बिना दसे तो परपकार। कई बार अखी मान लो पुछदा ना चलिया जाता, तो भावें सारे पिंड च रौला पाउंदा भी बेईमाना का टब्बर जी, मैं अपनी अखी देखिया वो दाने चोरी करता, असल च चोरी नहीं सी कर लिया। इसलिए महाराज ने आख्या थोड़ी बरीकी होंगी गुरमुखो, जिस सच नूं तुसीं सच मान के सच बोलदे होगे, जिद करके जे किसी भले पुरश का वो बुरा हुंदा होवे, किसी की हेठी हुंदी होवे, किसी की जान जांदी होवे, उस सच नालों उस वेले महाराज ने आख्या भाई तीर्थे चुप चंगी हुंदी है, जिस सच ते दुख पावे प्राणी, कहिंदे जिस सच ते बोलन करके किसी प्राणी नूं बहुत दुख मिले उहदी जान ही चली जावे, सो नै कहै विचार सुजानी आख्या। कहिंदे स्याणे लोक विचार लैंदे ने, फिर ओह नहीं उस वेले बोलणगे उत्थे, पर सर्व व्यवहार मुझारे, महाराज ने आख्या पर बाकी सारी जिंदगी सारे कार विहार विच सुख हित पावन सच उचारे, बस कहिंदे ने सच ही बोलना, बाकी सारे कार विहारां विच सारी जिंदगी भाई तीर्थे मनुख नूं सच ही बोलना चाहिए। पर किते जे तेरे सच बोलन करके किसे भले दा बुरा हुंदा हो, भले दा बेकसूर दा बुरा हुंदा होवे, उथे विचार कर लेनी चाहीदी है। झूठ समान पाप नहीं कोई, महाराज ने आख्या झूठ वर्गा पाप नहीं हुंदा कोई होर, कहे न कबू गुर सिख जोई, कहिंदे गुरु का सिख कदे भी झूठ ना बोले, महाराज जी दा वचन है बोलिए सच धर्म झूठ ना बोलिए। पर नाल महाराज जी ने बरीकी भी दसी जी, जै प्राणी मरबे ते छुटै, कहिंदे ने जिस करके प्राणी मर रहा होवे कोई भला पुरश ते छुट जावे, किदो परयो ए संकट मिटै, कहिंदे ने जिस पता लग जाए भी मेरे कुछ बोलन करके ए बंदा परपकारी है, भला है, नेक है, ते दा संकट कटिया जा सकदा है, ना झूठ है साज समान, महाराज जी ने आख्या उत्थे झूठ सच वर्गा ही हुंदा है, परहित होते करे वखान, क्योंकि परहित वास्ते, परहित होते करे वखान, कहिंदे पराए वास्ते, भले वास्ते, नेकी वास्ते ओ बोलिया गया है, गुर ते बचन तीर्थे सुने, कहिंदे जिस वेले महाराज जी तों ए बचन भाई तीर्थे ने सुनिया, करे कमावन तिन मन मने, बस मन च मान लिया भी ये कमाई जरूर करनी है, सच ही बोलना है, बोलत सच परम गत पाई, कहिंदे फिर सारी जिंदगी भाई तीर्थ ने सच बोलिया, ते इसे सच करके ही उन्हें परम गति प्राप्त कर ली, परयो रहयो सतगुरु सरनाई, कहिंदे सतगुरु जी दी शरण विच ही रहा, ओ तां सदा वास्ते, किशन दास माणक चंद पूरो, एक बार चौथे पातशाह जी दे कोल कुछ होर गुरमुख प्यारे आए, भाई बिशन दास माणक चंद ते भाई पूरो जी,
ਇਹ ਤਿੰਨ ਜਣੇ ਤਿੰਨੋਂ ਆਏ ਗੁਰੂ ਹਜ਼ੂਰ ਤਿੰਨਾਂ ਨੇ ਆਣ ਕੇ ਚੌਥੇ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ ਨਮਸਕਾਰ ਕੀਤੇ ਜੀ ਚਰਨ ਕਮਲ ਪਰ ਕਰਿਓ ਪ੍ਰਣਾਮ ਮਹਾਰਾਜ ਜੀ ਦੇ ਕਮਲਾਂ ਵਰਗੇ ਚਰਨਾਂ ਉੱਤੇ ਮੱਥਾ ਲਾ ਕੇ ਪ੍ਰਣਾਮ ਕੀਤੀ ਹੈ ਬੈਠ ਕਰਿਓ ਦਰਸ਼ਨ ਬਿਰਾਮ ਫਿਰ ਮਹਾਰਾਜ ਜੀ ਦੇ ਕੋਲ ਬੈਠ ਕੇ ਸਤਿਗੁਰੂ ਜੀ ਦੇ ਪਵਿੱਤਰ ਸੁੰਦਰ ਦਰਸ਼ਨ ਕੀਤੇ ਹਨ ਹੱਥ ਜੋੜ ਕਰ ਅਰਜ਼ ਗੁਜ਼ਾਰੀ ਕਹਿੰਦੇ ਹੱਥ ਜੋੜ ਕੇ ਇਹਨਾਂ ਤਿੰਨਾਂ ਨੇ ਫਿਰ ਇਸ ਤਰ੍ਹਾਂ ਬੇਨਤੀ ਚੌਥੇ ਪਾਤਸ਼ਾਹ ਜੀ ਨੂੰ ਕੀਤੀ ਜਨਮ ਮਰਨ ਤੇ ਲਿਓ ਬਾਰੀ ਆਖਿਆ ਮਹਾਰਾਜ ਕਿਰਪਾ ਕਰਕੇ ਸਾਡਾ ਜਨਮ ਮਰਨ ਦਾ ਬੰਧਨ ਕੱਟ ਦਿਓ ਜੀ ਸਹਿਤ ਕੁਟੰਬ ਹੋਏ ਕਲਿਆਣੇ ਮਹਾਰਾਜ ਅਸੀਂ ਚਾਹੁੰਦੇ ਹਾਂ ਵੀ ਸਾਡੇ ਪਰਿਵਾਰ ਸਮੇਤ ਸਾਡੀ ਕਲਿਆਣ ਹੋ ਜਾਵੇ ਆਪ ਜੀ ਕਿਰਪਾ ਕਰਕੇ ਇਸ ਤਰ੍ਹਾਂ ਦਾ ਪਵਿੱਤਰ ਉਪਦੇਸ਼ ਦਿਓ ਜਿਸ ਕਰਕੇ ਅਸੀਂ ਆਪਣੇ ਪਰਿਵਾਰ ਆਪਣੇ ਕੁਟੰਬ ਸਮੇਤ ਹੀ ਤਰ ਜਾਈਏ ਅਸ ਕੀਜੈ ਉਪਦੇਸ਼ ਮਹਾਨੇ ਮਹਾਰਾਜ ਇਹੋ ਜਿਹਾ ਮਹਾਨ ਉਪਦੇਸ਼ ਕਿਰਪਾ ਕਰਕੇ ਦਿਓ ਜੀ ਕਰਿਓ ਵਾਕ ਤਬ ਸ੍ਰੀ ਗੁਰਦੇਵਾ ਉਹਨਾਂ ਦੀ ਬੇਨਤੀ ਸੁਣ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਪਵਿੱਤਰ ਮੁਖ ਤੋਂ ਏਦਾਂ ਬਚਨ ਕੀਤਾ ਹੈ ਕਰੋ ਆਪ ਗੁਰ ਸਿੱਖਣ ਸੇਵਾ ਆਖਿਆ ਠੀਕ ਹੈ ਭਾਈ ਤਰ ਜਾਓਗੇ ਪਰਿਵਾਰ ਸਮੇਤ ਹੀ ਤਰ ਜਾਓਗੇ ਪਰ ਗੁਰੂ ਕੇ ਸਿੱਖਾਂ ਦੀ ਸੇਵਾ ਕਰਿਆ ਕਰੋ ਬਨਤਾ ਸੁੱਤ ਤਨ ਜਾ ਸਿਖਰਾਵ ਹੋ ਕਹਿੰਦੇ ਆਪਣੀ ਘਰ ਵਾਲੀ ਨੂੰ ਆਪਣੇ ਪੁੱਤਰ ਨੂੰ ਆਪਣੀ ਪੁੱਤਰੀ ਨੂੰ ਵੀ ਇਹ ਸਿੱਖਿਆ ਦੇਣੀ ਹੈ ਵੀ ਗੁਰੂ ਕੇ ਸਿੱਖਾਂ ਦੀ ਸੇਵਾ ਕਰਨੀ ਹੈ ਕਹਿ ਤੇ ਤਿੰਨ ਸੇਵਾ ਕਰਵਾਵ ਹੋ ਕਹਿ ਕੇ ਉਹਨਾਂ ਕੋਲੋਂ ਸੇਵਾ ਕਰਵਾਉਣੀ ਆਪਣੇ ਬੱਚਿਆਂ ਕੋਲੋਂ ਆਪਣੇ ਪਰਿਵਾਰ ਕੋਲੋਂ ਉਹਨਾਂ ਨੂੰ ਪ੍ਰੇਰ ਕੇ ਉਹਨਾਂ ਨੂੰ ਕਹਿ ਕੇ ਫਿਰ ਸੇਵਾ ਕਰਵਾਉਣੀ ਹੈ ਲਖੋ ਵਾਹਿਗੁਰੂ ਕੇ ਹਮ ਦਾਸ ਇਹ ਜਾਣਨਾ ਵੀ ਅਸੀਂ ਵਾਹਿਗੁਰੂ ਦੇ ਦਾਸ ਹਾਂ ਪਰਮਾਤਮਾ ਦੇ ਦਾਸ ਹਾਂ ਤੁਮ ਸੁੱਤ ਸੁਤਾ ਦਾਸ ਗੁਰ ਪਾਸ ਤੇ ਇਹ ਗੁਰੂ ਸਾਹਿਬ ਨੇ ਧੀਆਂ ਪੁੱਤਰਾਂ ਦੇ ਰੂਪ ਵਿੱਚ ਮਹਾਰਾਜ ਜੀ ਨੇ ਸਾਨੂੰ ਇੱਕ ਸੇਵਾ ਦਾ ਮੌਕਾ ਦੇ ਦਿੱਤਾ ਹੈ ਇਹ ਫਲਵਾੜੀ ਦੇ ਦਿੱਤੀ ਹੈ ਸੰਯੋਗਾਂ ਅਨੁਸਾਰ ਪਰਿਵਾਰ ਦਿੱਤਾ ਪਰ ਹੈ ਇਹ ਪਰਮੇਸ਼ਰ ਦਾ ਹੀ ਹੈ ਜਥਾ ਖਸਮ ਕੇ ਦਰ ਪਰ ਘੋੜਾ ਕਹਿੰਦੇ ਐਂ ਸਮਝ ਲਓ ਵੀ ਜਿਵੇਂ ਕਿਸੇ ਮਾਲਕ ਦੇ ਦਰ ਤੇ ਘੋੜਾ ਬੱਧਾ ਹੋਵੇ ਚਾਕਰ ਚੜਾ ਚੈ ਦੇ ਸ਼ੋਰਾ ਤੇ ਉਹ ਆਪਣੇ ਨੌਕਰ ਨੂੰ ਕਿਸੇ ਕੰਮ ਭੇਜੇ ਤੇ ਘੋੜਾ ਆਪਣੇ ਵਾਲਾ ਦੇ ਦੇਵੇ ਉਹ ਨੌਕਰ ਫਿਰ ਮਾਲਕ ਦੇ ਘੋੜੇ ਤੇ ਚੜ ਕੇ ਮਾਲਕ ਦਾ ਕੰਮ ਕਰਨ ਵਾਸਤੇ ਜਾਵੇ ਤਬ ਸਭ ਚਿੰਤ ਖਸਮ ਕੇ ਹੋਏ ਕਹਿੰਦੇ ਮਾਲਕ ਨੂੰ ਹੀ ਆਪਣੇ ਘੋੜੇ ਦੀ ਸਾਂਭ ਦੀ ਸੰਭਾਲ ਦੀ ਚਿੰਤਾ ਹੁੰਦੀ ਨੌਕਰ ਨੂੰ ਨਹੀਂ ਨੌਕਰ ਉਹਦੇ ਕਹਿਣ ਤੇ ਉਹਦੇ ਘੋੜੇ ਤੇ ਚੜ ਕੇ ਉਹਦਾ ਹੀ ਕੰਮ ਕਰਨ ਵਾਸਤੇ ਗਿਆ ਸੀ ਉਹਨੇ ਲਿਆ ਕੇ ਫਿਰ ਉੱਥੇ ਬੰਨ ਦੇਣਾ ਜਿਹੜੀ ਚਿੰਤਾ ਸਾਂਭਣ ਸੰਭਾਲ ਦੀ ਇਹ ਸਾਰੀ ਮਾਲਕ ਨੂੰ ਹੁੰਦੀ ਹੈ ਖਾਣ ਪਾਣ ਦੇ ਭੁੱਖੇ ਸੋਏ ਕਹਿੰਦੇ ਉਹਦੇ ਖਾਣ ਪੀਣ ਦਾ ਉਹਦੇ ਧੁੱਪ ਛਾਂ ਦਾ ਸਾਰੀ ਜਿਹੜੀ ਫਿਕਰ ਹੈ ਉਹ ਮਾਲਕ ਨੂੰ ਹੁੰਦੀ ਹੈ ਇਹ ਆਪਣੋ ਸਗਰੋ ਪਰਿਵਾਰ ਕਹਿੰਦੇ ਬਸ ਇਉਂ ਜਾਣਨਾ ਗੁਰਮੁਖੋ ਜਿਹੜਾ ਸਾਰਾ ਪਰਿਵਾਰ ਸਾਨੂੰ ਪਰਮਾਤਮਾ ਨੇ ਦਿੱਤਾ ਹੋਇਆ ਹੈ ਸੌਂਪੈ ਸਤਿਗੁਰ ਕੇ ਦਰਬਾਰ ਇਹ ਇਹ ਸਮਝ ਲਓ ਵੀ ਗੁਰੂ ਦੀ ਦਿੱਤੀ ਹੋਈ ਦਾਤ ਹੈ ਤੇ ਮੈਂ ਤਾਂ ਸਿਰਫ ਸੰਜੋਗਾਂ ਕਰਕੇ ਇਹਨਾਂ ਦੀ ਪਾਲਣਾ ਕਰਨੀ ਦਿੱਤਾ ਸਾਰਾ ਕੁਝ ਮਹਾਰਾਜ ਨੇ ਤਜੈ ਆਪਣ ਪੋ ਤਿਨ ਕੇ ਕਹਨੇ ਇਹ ਜਾਣ ਕੇ ਆਪਣ ਪੋ ਹੁੰਦਾ ਮੋਹ ਇਹ ਜਾਣ ਕੇ ਕਹਿੰਦੇ ਮੋਹ ਜਿਹੜਾ ਛੱਡ ਦੇਵੇ ਆਪਣੇ ਪਰਿਵਾਰ ਦਾ ਪ੍ਰੇਮ ਜ਼ਰੂਰ ਕਰੇ ਮੋਹ ਨਾ ਕਰੇ ਪ੍ਰੇਮ ਚ ਤੇ ਮੋਹ ਚ ਸਤਸੰਗ ਜੀ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਉਵੇਂ ਸੂਖ ਮੰਜਾ ਹੀ ਅੰਤਰ ਹੈ ਪਰ ਅੱਗਿਓਂ ਜਦੋਂ ਇਹ ਆਪਣਾ ਅਸਰ ਵਿਖਾਉਂਦਾ ਤੇ ਪ੍ਰੇਮ ਦਾ ਅਸਰ ਸੁੱਖ ਹੁੰਦਾ ਤੇ ਮੋਹ ਦਾ ਅਸਰ ਜਿਹੜਾ ਫਲ ਉਹ ਦੁੱਖ ਹੁੰਦਾ ਇਸ ਕਰਕੇ ਕਹਿੰਦੇ ਪ੍ਰੇਮ ਕਰਨਾ ਆਪਣੇ ਪਰਿਵਾਰ ਨਾਲ ਪਰ ਮੋਹ ਨਹੀਂ ਕਰਨਾ ਹੈ ਜਾਣੈ ਤਰੀ ਮੇਲ ਗਨ ਮਨੋ ਐਂ ਜਾਣਨਾ ਵੀ ਜਾਣੈ ਤਰੀ ਮੇਲ ਤਰੀ ਕਹਿੰਦੇ ਨੇ ਬੇੜੀ ਨੂੰ ਐਂ ਸਮਝਣਾ ਵੀ ਇਹ ਬੇੜੀ ਦਾ ਪੂਰ ਹੈ ਸੰਜੋਗਾਂ ਕਰਕੇ ਮਿਲਿਆ ਹੈ ਆਪੋ ਆਪਣੀ ਪ੍ਰਾਲਬ ਅਨੁਸਾਰ ਉਦੋਂ ਬਾਅਦ ਕਿੰਨੇ ਕਿੱਥੇ ਚਲੇ ਜਾਣਾ ਇਹ ਬੰਦੇ ਨੂੰ ਕੋਈ ਪਤਾ ਨਹੀਂ ਹੁੰਦਾ ਤਾਂ ਸਤਿਗੁਰ ਕੋ ਪਰ ਹੈ ਲਾਜ ਕਹਿੰਦੇ ਫਿਰ ਜੇ ਇਉਂ ਸਮਝਾਂਗੇ ਤੇ ਲਾਜ ਗੁਰੂ ਨੂੰ ਹੁੰਦੀ ਹੈ ਜੇ ਆਪਾਂ ਸਮਝੀਏ ਨਾ ਭਈ ਇਹ ਪਰਿਵਾਰ ਮੇਰਾ ਗੁਰੂ ਸਾਹਿਬ ਨੇ ਮੈਨੂੰ ਦਾਤ ਦਿੱਤੀ ਹੈ ਮੇਰੀ ਮੇਰਾ ਫਰਜ਼ ਹੈ ਮੇਰੀ ਡਿਊਟੀ ਹੈ ਪ੍ਰੇਮ ਕਰਕੇ ਇਹਨਾਂ ਦੀ ਪਾਲਣਾ ਕਰਨੀ ਧਰਮ ਦੀ ਕਿਰਤ ਵਿੱਚੋਂ ਤੇ ਫਿਰ ਲਾਜ ਗੁਰੂ ਨੂੰ ਹੈ ਜੇ ਮੋਹ ਕਰਕੇ ਪਾਪ ਕਰੇਗਾ ਤੇ ਪਾਪ ਕਰਕੇ ਬਹੁ ਪ੍ਰਪੰਚ ਕਰ ਪਰ ਧਨ ਲਿਆਵੈ ਸੁੱਤਦਾਰਾ ਭਿਆਨ ਲਟਾਵੈ ਮਨ ਮੇਰੇ ਭੁੱਲੇ ਕਪਟ ਨਾ ਕੀਜੇ ਅੰਤਨ ਬੇਰਾ ਤੇਰੇ ਜੀ ਪੈ ਲੀਜੇ ਕਹਿੰਦੇ ਚੇਤੇ ਰੱਖ ਲੈਣਾ ਫਿਰ ਕਿਉਂਕਿ ਪਾਪ ਮੋਹ ਹੀ ਕਰਵਾਉਂਦਾ ਹੁੰਦਾ ਅਗਰ ਪ੍ਰੇਮ ਹੈ ਤੇ ਫਿਰ ਪਾਪ ਨਹੀਂ ਬੰਦਾ ਕਰੇਗਾ ਪ੍ਰੇਮ ਨਾਲ ਪਾਲਣਾ ਤੰਗੀ ਕੱਟ ਕੇ ਵੀ ਕਰ ਲਵੇਗਾ ਪਰ ਮੋਹ ਚ ਆਇਆ ਹੋਇਆ ਫਿਰ ਪਾਪ ਕਰਦਾ ਇਸ ਕਰਕੇ ਮਹਾਰਾਜ ਨੇ ਆਖਿਆ ਜਾਣ ਲੈਣਾ ਜੇ ਪਰਿਵਾਰ ਦੀ ਪਾਲਣਾ ਗੁਰੂ ਦੇ ਦਿੱਤੇ ਜੀ ਤੇ ਉਹਦੀ ਦਿੱਤੀ ਦਾਤ ਸਮਝ ਕੇ ਕਰੇਗਾ ਤੇ ਫਿਰ ਲਾਜ ਗੁਰੂ ਸਾਹਿਬ ਜੀ ਰੱਖਣਗੇ ਕਰੈ ਨਿਭਾਵਨ ਸਕਲ ਸਮਾਜ ਕਹਿੰਦੇ ਫਿਰ ਸਾਰੇ ਸਮਾਜ ਵਿੱਚ ਮਹਾਰਾਜ ਉਹਦੀ ਲਾਜ ਰੱਖ ਕੇ ਤੇ ਸਾਰੀ ਉਹਦੀ ਗ੍ਰਿਸਤੀ ਬੜੇ ਪ੍ਰੇਮ ਨਾਲ ਨਿਭਾ ਦਿੰਦੇ ਹਨ ਭੋਜਨ ਵਸਤਰ ਭਲੇ ਪਹੁੰਚਾਵੈ ਕਹਿੰਦੇ ਭੋਜਨ ਵਸਤਰ ਕਿਸੇ ਚੀਜ਼ ਦੀ ਵੀ ਮਹਾਰਾਜ ਕਮੀ ਨਹੀਂ ਆਉਣ ਦਿੰਦੇ ਸਾਰਿਆਂ ਨੂੰ ਪ੍ਰਾਲਬ ਅਨੁਸਾਰ ਗੁਰੂ ਸਾਹਿਬ ਜੀ ਦਿੰਦੇ ਹਨ ਸ਼ਰੇ ਕਰੈ ਗਨ ਕਸ਼ਟ ਮਿਟਾਵੈ ਤੇ ਕਹਿੰਦੇ ਸ਼ਰੇ ਹੁੰਦੀ ਮੁਕਤੀ ਕਹਿੰਦੇ ਫਿਰ ਕਸ਼ਟ ਵੀ ਕੱਟੇ ਜਾਣਗੇ ਮੁਕਤੀ ਵੀ ਸੱਚੇ ਪਾਤਸ਼ਾਹ ਜੀ ਬਖਸ਼ ਦੇਣਗੇ ਪਰ ਬਹੁਤ ਵਾਰ ਬੰਦਾ ਸਤਸੰਗ ਜੀ ਦੂਜਿਆਂ ਵੱਲ ਵੇਖ ਕੇ ਥੋੜਾ ਜਿਹਾ ਭਰਮ ਚ ਪੈ ਜਾਂਦਾ ਹੈ ਹੋ ਸਕਦਾ ਕਿਤੇ ਕਿਤੇ ਧਰਮ ਦੀ ਕਿਰਤ ਨਾਲ ਪਰਿਵਾਰ ਨੂੰ ਪਾਲਣ ਵਿੱਚ ਜੋ ਆਸੇ ਪਾਸੇ ਉਹ ਦੇਖਦਾ ਹੋਵੇ ਇੱਦਾਂ ਦਾ ਉਹਨੂੰ ਸੁੱਖ ਨਾ ਲੱਗਦਾ ਹੋਵੇ ਪਰ ਅਸਲ ਵਿੱਚ ਸੁੱਖ ਉਸੇ 'ਚ ਹੀ ਹੁੰਦਾ ਇਸ ਲਈ ਮਹਾਰਾਜ ਨੇ ਆਖਿਆ ਵੀ ਦੇਣਾ ਤਾਂ ਗੁਰੂ ਸਾਹਿਬ ਨੇ ਹੈ ਇਹ ਜਾਣ ਕੇ ਵੀ ਇਹ ਦਾਤ ਗੁਰੂ ਸਾਹਿਬ ਦੀ ਦਿੱਤੀ ਹੈ ਪ੍ਰੇਮ ਨਾਲ ਪਾਲੇ ਮੋਹ ਨਾ ਕਰੇ ਜੇ ਮੋਹ ਕਰੇਗਾ ਫਿਰ ਆਸੇ ਪਾਸੇ ਦੇਖ ਕੇ ਉਹਨਾਂ ਦੀ ਰੀਸ ਕਰਨ ਵਾਸਤੇ ਫਿਰ ਸਾਰੇ ਪੱਧਰ ਕਰਨੇ ਪੈਣਗੇ ਤੇ ਕਰਮ ਗਤੀ ਜਿਹੜੀ ਹੈ ਤੇਰੀ ਬਣ ਜਾਵੇਗੀ ਫਿਰ ਤੈਨੂੰ ਭੋਗਣੀ ਪਵੇਗੀ ਬਿਸ਼ਨ ਦਾਸ ਮਾਨਕ ਚੰਦ ਪੂਰੋ ਕਹਿੰਦੇ ਭਾਈ ਪੂਰੋ ਜੀ ਭਾਈ ਬਿਸ਼ਨ ਦਾਸ ਤੇ ਭਾਈ ਮਾਨਕ ਚੰਦ ਜਿਨ੍ਹਾਂ ਦੇ ਪ੍ਰਥਾਏ ਸੱਚੇ ਪਾਤਸ਼ਾਹ ਜੀ ਸਾਨੂੰ ਸਾਰਿਆਂ ਨੂੰ ਉਪਦੇਸ਼ ਦੇ ਰਹੇ ਹਨ ਸੁਨ ਗੁਰ ਕੋ
उपदेशन रूरो। महाराज जी का सुंदर उपदेश जदों उन्हां तिन्हां गुरमुखां ने सुनिया तां करियो कमावन नीके मान, बस कमाउणा शुरू कर दिता। महाराज जी दे चंगे वचन जान के कमाउणा शुरू कर दिता भी इह गुरु दा दिता होया परिवार समझ के पालना, तूं मोह नहीं करना। हां जे आपां दिता आपां नूं ही है, यह सच है भी परिवार अपना ही है, बच्चे अपने आपां दित्ते महाराज जी ने। आपां उन्हां दे सिर ते प्रेम भरिया हाथ भी रखना है, पर यह जानना भी यह गुरु की दित्ती दात है। अपना मेरा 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 करके जे करेगा तो सतसंग जी फिर फस जाएगा जाल विच। यह शायद अगे भी एक बार बचन किया होना बई, किसी महात्मा ने सतसंग जी अपने सेवक नूं पढ़ाउंदे सी महात्मा, तो उन्हूं एक रुपया दिता तो कहिंदे भी जा गुरमुखा इहदे पेड़े लैके आ। ते चार पेड़े आए रुपये दे, ते जदों पेड़े लैके तुरिया तो उहदा खाण लई मन किया, उहने एक पेड़ा खा लिया, स्वाद लगा ते दूजा, क्यों खोए दे पेड़े सी, दूजा भी खा लिया। ते लिया के ते दो जिहड़े पेड़े सी उह महात्मा दे अगे रखते, उह कहिंदे गुरमुखा इह रुपये दे दो ही आए? कहिंदा नहीं जी आए ते चार सी। ते कहिंदे फिर दो दित्ते तूं मैनूं? कहिंदा जी मैं सोचिया भी दो आपां दो ते जाणे आ, दो तुहाडे ते दो मेरे, मैं अपने दो खा ले। वह कहें हाथ हो मैनू दसे बिना तू कि खा ले। वह नतीजा भी फड़ के मूंह च पा लिया, कहिंदा जी इदा एक भी खा लिया। वह कहिंदे ये तो तू हुण तीन खा ले। कहिंदा जी मैनू पता दे ते चौथा भी तुसा मैनू देना, तुसी ते मिठा खांदे ही नहीं। वह कहिंदे ये भी सच है भी मैं दे चारे ही तैनू देने से, पर गुरमुखा तू मर्यादा भन दिती, रुपया मेरा सी ना, तेरी मर्यादा यह कहती सी, तेरा फर्ज तेरी ड्यूटी सी भी चारे पेड़े लिया के एक बार मैनू देनो भी आ लो जी तुहाडा रुपया सी ते पेड़े तुहाडे है, अग्यों मैं तेनू देंदा, खाने तू ही सी, मर्यादा भी ना टुटदी ते तेरे कोलों ये अवज्ञा भी ना होंदी, देने तैनू ही सी मैं, ये तैनू भी पता ते मैनू भी, पर तू अपनी ड्यूटी नहीं कीती, आपे ही उन्होंने अपने बना लिया मैनू पासे करके, चलाकी ना अपने बना ले। तू ये नहीं समझा भी ये मेरे से मैनू लिया के दिंदो ते मेरे राही लैनो, फिर पाप नहीं सी। सेम ही गल है, गुरु नू पासे करके आखिए ना परिवार मेरा परिवार मेरा, फिर सतसंग जी बस फस गए जाल च। जे बंदा ये आखे ना भी नहीं गुरु साहब दा ही सारा कुछ, महाराज नू विच रखे ते फिर चौथे पातशाह कहिंदे गुरमुखो लाज भी गुरु नू है ते पालेगा भी उन्होंने गुरु ही। फिर आप सुन लिया ना भी खाण दी ते पहनण दी तंगी नहीं आउण देणगे महाराज, पर यह सोचे भी गुरु साहब नूं मैं पासे नहीं करना। जे महाराज नूं पासे रख के चलाकी करदा आखे ना ओवर कलैवरी करे भी मैं ये मेरे जी ते जिन्हें दिते ने दात ना समझे महाराज की है, दात प्यारी विसरिया दा तारा कर दे भी दात तां चंगी लगती, दाते नूं परे कर दे कहिंदे फिर मर्यादा तो बाहर है ते फिर उहदा उह कर्म गति जिहड़ी उल्टी हो जाएगी तो फिर पाप है, उहदा फल भी मिलेगा। इस करके महाराज जी ने उन्हां तिन्हां नूं दस दिता गुरमुखो पालो अपने परिवार नूं, पर यह जानो भी अकाल पुरख वाहिगुरु की दिती हुई दात अपन पाओ नहीं उन्हां च करना, मोह नहीं प्रेम नाल उन्हां दी पालना करो। अंतकाल प्राप्त कल्याण, फिर महाराज ने आखिया अंतले समय ते कल्याण की प्राप्ति होवेगी तुहानू। सिख पदार्थ तारू भारू कहिंदे ने, फिर महाराज जी की हजूरी विच सतसंग जी कुछ सिख आए जिन्हां चों एक दा नाम भाई तारू जी एक दा नाम भाई भारू जी है। तीनों चलाए गुरुद्वारू कहिंदे ने तिने जाने चल के आए गुरु साहब जी दे द्वारे ते चौथे पातशाह जी दे दर्शन करन वास्ते। आगे लागे ओ बड़ दीवान कहिंदे अगे आउंदिआं नूं महाराज जी दा दीवान चलदा पिया सी, जद इहनां गुरु के सिखा ने महाराज जी की हजूरी विच प्रवेश किया तां कथा कीर्तन होत महान, कथा कीर्तन हो रहा सी सचे पातशाह जी की हजूरी विच, जो महान मन्या जांदा कथा कीर्तन सुखदाई जिन्हां नूं सचे पातशाह जी ने आख्या है। सुन गुर बचन पयो उरत्रास कहिंदे ने महाराज जी दे जदों बचन हुण आउंदिआं नूं कथा पहलां कीर्तन होया फिर कथा होई ते कथा विच कुदरती इह प्रसंग चल पिया भई गुरमुखो इह कर्म गति ते भोगणी पैणी है, जिन्हां ने संगत नहीं कीती नाम नहीं जपिया महाराज जी की मनौत नहीं किते वह तो 84 के गेड़ च फस जाएंगे। ये हुण पहली बारी आए सी, इन्हां ने जदों यह गल सुनी महाराज जी के दरबार में बैठ के बड़े डरे हे। हाथ जोड़ कीनी अरदास कहिंदे हाथ जोड़ के जदों दीवान की समाप्ति होने लगी तो चौथे पातशाह जी ने इन्हां ने हाथ जोड़ के इदां बेनती की, हम कुटुंब मैं अधिक लपेटे आख्या महाराज असीं ते फसे पए हां कुटुंब दे मोह विच, सानू ते बहुता लपेटा मारिया होया घर दे कम्मां ने, पढ़न सुनन गुरु शब्द न भेटे महाराज गुरु दे शब्द नूं सुनन ते पढ़न दा समां ही नहीं हैगा साडे कोले। सतसंगत को न किस बार कदी भी सतसंगत नहीं कीती, सतसंगत को न किस बार बार हुंदा समा, महाराज सतसंगत करन दा ते समा नहीं असी कदे कढ़िया,
ऐसा साडा जिहड़ा परिवार दा जाल साडे दुआले होया होया गुरु जी किम होए हम उधार आख्या महाराज साडा उधार किवें होवेगा जी साडी कल्याण किवें होवेगी आए परे अब शरण तुम्हारी महाराज अज सुनिया ते कुछ कुछ थोड़ा जिहा हिरदे नूं कांबा भी छिड़िया ते फिक्र भी लगा है कि हुण तुहाडी शरण विच आ गए तुसीं कृपा करके बचाओ करो आप कल्याण हमारी महाराज साडी भी कल्याण कर दिओ कृपा करके रामदास गुरु गिरा बखानी कहिंदे उहनां दी बेनती सुन के गुरु रामदास सच्चे पातशाह जी ने पवित्र मुख तों इदां आख्या जी वाहेगुरु सिरजे जे प्राणी आख्या गुरमुखो जिस वाहेगुरु ने जिस अकाल पुरख वाहेगुरु ने जीव पैदा कीते ने प्राणी सिरजे हन पूर्व सब हित करियो आहार महाराज ने आख्या तुसी व्यर्थ दी चिंता करके फसे पए जे जिने प्राणी सिरजे ने पूर्व उहनां दे पालन वास्ते पहला ही करियो आहार जीव पैदा करके ओहदे मत्थे ते ओहदा रिजक परमात्मा ने भेज दिता है लिख दिता है यहां ते तुम बैठो गुरुद्वार आख्या इस करके जे तुसी परखना चाहुंदे ने इस गल नूं तां गुरुद्वारे बैठो इत्थे संगत करिया करो सेवा करिया करो धरो सिद्धपुर डोलो नाहीं आख्या सिद्धक रखो पर डोलो ना ये जान लो भी जिन्ने जीव परमात्मा ने पैदा किते ने सब दा आहार सब दा रिजक सच्चे पातशाह जी ने बनाया होया है सिमरो वाहेगुरु मन माही कहिंदे मन विच तुसी वाहेगुरु दा सिमरन करो तुमरे संबंधी समुदाय कहिंदे जिन्ने तुहाडे संबंधी हन सारे तुहाडा परिवार बच्चे सके सोधरे सब को रिजक तहां पहुंचाए आख्या तुसी देख लियो अकाल पुरख वाहेगुरु सारिआं दा रिजक उत्थे उत्थे पहुंचावेगा जिथे जिथे जीव पैदा किते हन परमात्मा ने तुमरो रिजक इहां गुर देह कहिंदे तुसी इथे रहोगे ते गुरु इथे तुहानू तुहाडा रिजक देवेगा तुहाडे परिवारां दी संभाल अकाल पुरख वाहेगुरु उत्थे करेगा जिथे हैगे ने आपां भगत धन्ना जी दे साथ संधी जदों शब्द पढ़दे आ ना जी ते कमाल ही कीती भगत धन्ना जी ने सो हुण अपने कोले ओह शब्द विचारन दा तां समां नहीं पर आप जी बाणी पढ़न वाले जे गुरमुख जे तुसीं शब्द पढ़ लैणा भगत धन्ना जी दा कुम्मी जल माहे तन तिस बाहर पंख खीर तिस नाही पूर्ण परमानंद मनोहर समझ देख मन माही पाखण कीट गुप्त होए रहता ताचो मार्ग नाही भगत धन्ना जी दा शब्द है गुरबाणी दा फिर पंजवें पातशाह जी कहिंदे ने उड़े उड़ा वैसा कोसा सत पातशाह बचरे छरिया तिन कमण खलावै कमण चगावै कहिंदे कदी कदी सोचिया जे सैकड़े कोहां कूंज चल के आ जांदी है अपने बच्चे पिछे छड आउंदी कौण खवाउंदा उहनां नूं कौन चोगा दिंदा उहनां नूं अकाल पुरख वाहिगुरु उहनां दी उत्थे पालना कर दिंदा है इस करके आख्या गुरमुखो चिंता नहीं करनी वाहिगुरु जपना यह मान लेना भी हरेक जीव का जिहड़ा रिजक है ਉਹ ਪਰਮਾਤਮਾ ਨੇ ਬਣਾਇਆ ਹੋਇਆ ਸਾਡੀ ਸਿਰਫ ਡਿਊਟੀ ਹੈ ਆਪਣੇ ਧਰਮ ਦੀ ਕਿਰਤ ਕਰਕੇ ਉਹਨਾਂ ਦੀ ਪਾਲਣਾ ਕਰਨ ਦੀ ਅਸੀਂ ਰਿਜਕ ਦਾਤੇ ਨਹੀਂ ਹੈਗੇ ਆਪਣੇ ਪਰਿਵਾਰ ਦੇ ਜੀਆਂ ਦੇ ਵੀ ਰਿਜਕ ਦਾਤੇ ਅਸੀਂ ਨਹੀਂ ਸੱਚੀ ਗੱਲ ਹੈ ਇਹ ਸਿਰਫ ਇੱਕ ਭਰਮੀ ਪਾਲਿਆ ਹੁੰਦਾ ਵੀ ਸਾਰੀ ਗ੍ਰਿਸਤੀ ਦਾ ਭਾਰ ਮੇਰੇ ਮੋਢੇ ਤੇ ਅੱਜ ਮੈਂ ਉਹ ਕਰਕੇ ਮੋਢਾ ਕਰ ਲਿਆ ਤੇ ਹੁਣ ਥੱਲੇ ਹੀ ਜਾ ਪੈਣੀ ਸਾਰੀ ਗ੍ਰਿਸਤੀ ਏਦਾਂ ਨਹੀਂ ਹੁੰਦਾ ਗੁਰਮੁਖੋ ਸੰਸਾਰ ਤੋਂ ਜਦੋਂ ਬੰਦਾ ਚੱਲਿਆ ਜਾਂਦਾ ਉਦੋਂ ਬਾਅਦ ਵੀ ਪਰਿਵਾਰ ਚੱਲਦਾ ਹੀ ਰਹਿੰਦਾ ਹੁੰਦਾ ਸੰਸਾਰ ਚੱਲਦਾ ਰਹਿੰਦਾ ਇਹ ਡਿਊਟੀ ਮਹਾਰਾਜ ਦਾ ਉਪਦੇਸ਼ ਹੈ ਧਰਮ ਦੀ ਕਿਰਤ ਕਰਨੀ ਨਾਮ ਜਪਣਾ ਵੰਡ ਕੇ ਛਕਣਾ ਪਰ ਮੋਹ ਚ ਫਸ ਕੇ ਜੇ ਪਰਿਵਾਰ ਦੇ ਪਾਲਣ ਲਈ ਪਾਪ ਕਰੇ ਤੇ ਗੁਰੂ ਸਾਹਿਬ ਨੇ ਆਖਿਆ ਇਹ ਜਾਣ ਲੈਣਾ ਤੁਸੀਂ ਗੁਰਮੁਖੋ ਵੀ ਰਿਜਕ ਪਰਮਾਤਮਾ ਨੇ ਸਭ ਦਾ ਦਿੱਤਾ ਹੋਇਆ ਤੁਸੀਂ ਨਾਮ ਜਪਣਾ ਭਰੋਸਾ ਕਰਕੇ ਜਨਮ ਸੁਧਾਰੋ ਪਰਖੋ ਇਹੋ ਆਖਿਆ ਇਹ ਪਰਖ ਕਰਕੇ ਦੇਖ ਲਿਓ ਆਪਣਾ ਜਨਮ ਸੁਧਾਰ ਲਓਗੇ ਜੇ ਸਾਡੇ ਬਚਨ ਦੀ ਕਮਾਈ ਕਰੋਗੇ ਤਾਂ ਸੁਣ ਤੀਨੋ ਨਿਜ ਪੁੱਤਰ ਬੁਲਾਏ ਕਹਿੰਦੇ ਤਿੰਨਾਂ ਨੇ ਮਹਾਰਾਜ ਜੀਤ ਕੋਲੋਂ ਇਹ ਸੁਣ ਕੇ ਬਚਨ ਤੇ ਆਪਣੇ ਪੁੱਤਰਾਂ ਨੂੰ ਸੁਨੇਹਾ ਭੇਜ ਕੇ ਸੱਦ ਲਿਆ ਜੀ ਕਹਿਓ ਤਰਨਤਾ ਤੁਮ ਅਬ ਪਾਏ ਕਹਿਣ ਲੱਗੇ ਪੁੱਤਰੋ ਹੁਣ ਤੁਸੀਂ ਕੰਮ ਜੋਗੇ ਹੋ ਗਏ ਜੇ ਜਵਾਨ ਹੋ ਗਏ ਤਰਨਤਾ ਹੁੰਦੀ ਜਵਾਨੀ ਕਹਿੰਦੇ ਹੁਣ ਜਵਾਨ ਹੋ ਗਏ ਵੱਡੇ ਹੋ ਗਏ ਹੋ ਤੁਸੀਂ ਭਾਏ ਕਿਰਤ ਲਾਇਕ ਨਿਰਧਾਵੋ ਤੇ ਹੁਣ ਤੁਸੀਂ ਕਿਰਤ ਕਰ ਸਕਦੇ ਜੇ ਬਹੁਤ ਵਾਰ ਬੰਦਾ ਇਹੀ ਸੋਚੀ ਜਾਂਦਾ ਮੈਂ ਨਾ ਕੀਤਾ ਤੇ ਹੁਣ ਇੰਨੀ ਜੋਗੇ ਹੈਗੇ ਹੀ ਨੇ ਥੋੜੀ ਥੋੜੀ ਜ਼ਿੰਮੇਵਾਰੀ ਦੇਣੀ ਚਾਹੀਦੀ ਉਹਨਾਂ ਨੂੰ ਉਹਨਾਂ ਨੇ ਸੱਦ ਕੇ ਤਿੰਨਾਂ ਨੇ ਆਪਣੇ ਬੱਚਿਆਂ ਨੂੰ ਆਖਿਆ ਤੁਸੀਂ ਵੱਡੇ ਹੋ ਗਏ ਹੁਣ ਤੁਸੀਂ ਕਿਰਤ ਕਰ ਸਕਦੇ ਹੋ ਤਬ ਘਰ ਕੋ ਸਭ ਕਾਰ ਸੰਭਾਰੋ ਆਖਿਆ ਹੁਣ ਘਰ ਦੀ ਜ਼ਿੰਮੇਵਾਰੀ ਤੁਹਾਡੇ ਤੇ ਆ ਬੱਚਿਓ ਹੁਣ ਘਰ ਦਾ ਕਾਰਜ ਤੁਸੀਂ ਸੰਭਾਲਣਾ ਹੈ ਉਦਮ ਕਰੋ ਲਾਭ ਹੋਏ ਜੇਤਾ ਕਹਿੰਦੇ ਉਦਮ ਕਰਨਾ ਤੇ ਉਦਮ ਕਰਕੇ ਹੁਣ ਆਪਣੇ ਘਰ ਨੂੰ ਚਲਾਉਣਾ ਤੁਸੀਂ ਹੈ ਗੁਰ ਕੋ ਦਸਵੰਦ ਕੱਢੋ ਤੇਤਾ ਫਿਰ ਉਦਮ ਕਰਕੇ ਜਿੰਨੀ ਵੀ ਕਮਾਈ ਹੋਵੇਗੀ ਉਹਦੇ ਵਿੱਚੋਂ ਵੀ ਤੁਸੀਂ ਦਸਵੰਦ ਕੱਢ ਕੇ ਗੁਰੂ ਘਰ ਨੂੰ ਭੇਜਣਾ ਹੈ ਆਵੋ ਸਿੱਖ ਕਰੋ ਤੇ ਸੇਵਾ ਕਹਿੰਦੇ ਕੋਈ ਸਿੱਖ ਆ ਜਾਵੇ ਉਸ ਦੀ ਵੀ ਸੇਵਾ ਕਰਨੀ ਤੁਸੀਂ ਹਮ ਅਬ ਰਹੇ ਦੁਆਰ ਗੁਰਦੇਵਾ ਤੇ ਅਸੀਂ ਨਿਰਣਾ ਕਰ ਲਿਆ ਕਿ ਅਸੀਂ ਹੁਣ ਚੌਥੇ ਪਾਤਸ਼ਾਹ ਜੀ ਦੇ ਕੋਲ ਹੀ ਰਵਾਂਗੇ ਮਹਾਰਾਜ ਜੀ ਦੇ ਚਰਨਾਂ ਵਿੱਚ ਇਹ ਹੁਣ ਘਰ ਦੀ ਜ਼ਿੰਮੇਵਾਰੀ ਤੁਹਾਡੇ ਤੇ ਆ ਹੌਸਲਾ ਕਰ ਲਿਆ ਉਹਨਾਂ ਨੇ ਵੀ ਚਲੋ ਮਹਾਰਾਜ ਕਹਿੰਦੇ ਤੇ ਦੇ ਕੇ ਵੇਖੋ ਇੱਕ ਵਾਰ ਜ਼ਿੰਮੇਵਾਰੀ ਵੀ ਭਲਾ ਪਲਦਾ ਪਰਿਵਾਰ ਕੇ ਨਹੀਂ ਪਲਦਾ ਪਾਣੀ ਪੱਖਾ ਸੇਵ ਕਮਾਵ ਹੈ ਕਹਿਣ ਲੱਗੇ ਅਸੀਂ ਮਹਾਰਾਜ ਦੀ ਹਜ਼ੂਰੀ ਚ ਰਹਿ ਕੇ ਪਾਣੀ ਦੀ ਪੱਖੇ ਦੀ ਸੇਵਾ ਸਿੱਖ ਸੰਗਤਾਂ ਦੀ ਕਰਿਆ ਕਰਾਂਗੇ ਸਭ ਸੰਗਤ ਕਰ ਸੇਵ ਰਝਾਵ ਹੈ ਸੰਗਤ ਦੀ ਸੇਵਾ ਕਰਕੇ ਮਹਾਰਾਜ
महाराज जी नूं रजावांगे, प्रसन्न करांगे, खुशी लवांगे सच्चे पातशाह जी दी। कथा कीर्तन सुने आनंदे, कहिंदे कथा कीर्तन सुणांगे आनंद प्राप्त करिया करांगे। होए प्राप्त कल्याण बिलंदे, ते महाराज ने वचन कीता भी तुहानूं कल्याण की प्राप्ति होवेगी। हुण सच्चे पातशाह जी दे वचन ते चल के देखना है। इवें तुमरी भी होए कल्याण, इवें कहण लगे अकली साडी नहीं, इउं करन करके बचियो तुहाडी भी कल्याण हो जाएगी। महाराज जी नूं असीं बेनती जो कीती भी परिवार समेत कि असीं तां बहुते फसे पए आ जी, तां गुरु साहिब जी ने वचन कीता इत्थे असीं जे रब रब करांगे, संगत की सेवा करांगे, गुरु साहिब जी खुश हो जाणगे, तुहाडी भी कल्याण हो जाएगी। इम सिख्या दे कुटुंब महान, इउं अपने परिवार नूं सद के कोल बुला के अपने बच्चियां नूं जदों सिख्या दित्ती उहनां तिन्नां ने, तां करन लगे गुर सेव कन्हेरी। कहिंदे गुरु साहिब जी दी आप उह तिन्ने जाणे सेवा करन लग पए चौथे पातशाह जी दे चरणां विच रहि के जी। प्राप्त मुक्त अंत की वेरी, कहिंदे अंतले समय ते फिर उहनां ने मुक्ति नूं प्राप्त कीता जी। सतगुर केतन विखे समाए, कहिंदे महाराज जी दे सरूप विच ही ਉਹਨਾਂ ਦੀ ਸਮਾਈ ਹੋ ਗਈ। ਗੁਰੂ ਸਾਹਿਬ ਜੀ ਦਾ ਬਚਨ ਕਮਾਉਣ ਕਰਕੇ ਮੈਂ ਵਿੱਚ ਚੱਲਦੀ ਕਥਾ ਚ ਬੇਨਤੀ ਕੀਤੀ ਸੀ ਵੀ ਜਿਸ ਤਰ੍ਹਾਂ ਦਾ ਅਧਿਕਾਰੀ ਹੁੰਦਾ ਸਾਧ ਸੰਗਤ ਜੀ ਉਸੇ ਤਰ੍ਹਾਂ ਦਾ ਮਹਾਰਾਜ ਨੂੰ ਉਪਦੇਸ਼ ਦਿੰਦੇ ਆ। ਪਹਿਲਾਂ ਭਾਈ ਤੀਰਥ ਆਇਆ ਤੇ ਆਖਿਆ ਤੂੰ ਸਿਰਫ ਸੱਚ ਬੋਲਣਾ ਗੁਰਮੁਖਾ, ਸਾਰੀ ਜ਼ਿੰਦਗੀ ਸੱਚ ਤੇ ਪਹਿਰਾ ਦੇ ਕੇ ਦੇਖ, ਪਰ ਥੋੜੀ ਕੁ ਬਰੀਕੀ ਆ ਇਹਨੂੰ ਜ਼ਰੂਰ ਚੇਤੇ ਰੱਖੀ। ਹੁਣ ਇਹ ਆਏ ਨੇ ਤੇ ਇਹਨਾਂ ਨੂੰ ਆਖਿਆ ਵੀ ਤੁਸੀਂ ਇੱਥੇ ਸੰਗਤਾਂ ਦੀ ਸੇਵਾ ਕਰੋ, ਸਾਡੇ ਕੋਲ ਰਹਿ ਕੇ ਤੇ ਜ਼ਿੰਮੇਵਾਰੀ ਪਰਿਵਾਰ ਨੂੰ ਦੇ ਕੇ ਦੇਖੋ ਭਲਾ ਰਿਜਕ ਪਰਮਾਤਮਾ ਨੇ ਬਣਾਇਆ ਸਾਰਿਆਂ ਦਾ ਕਿ ਤੁਸੀਂ ਰਿਜਕ ਦਾਤੇ ਆ, ਇੱਕ ਵਾਰੀ ਕਰਕੇ ਦੇਖੋ ਥੋੜਾ ਜਿਹਾ ਹੌਸਲਾ। ਇਹਨਾਂ ਨੂੰ ਇਹ ਉਪਦੇਸ਼ ਦਿੱਤਾ, ਕਿਸੇ ਨੂੰ ਕੋਈ ਉਪਦੇਸ਼ ਦੇਣਗੇ, ਕਿਸੇ ਨੂੰ ਸੇਵਾ ਦਾ ਦੇਣਗੇ, ਕਿਸੇ ਨੂੰ ਸਿਮਰਨ, ਕਿਸੇ ਤੇ ਸਿੱਧਾ ਵੀ ਮਹਾਰਾਜ ਬ੍ਰਹਮ ਗਿਆਨ ਦੀ ਕਿਰਪਾ ਕਰ ਦਿੰਦੇ ਆ, ਪਰ ਜੇ ਕੋਈ ਅਧਿਕਾਰੀ ਹੋਵੇ ਤੇ। ਇਹ ਮੈਂ ਬੇਨਤੀ ਕੀਤੀ ਮਹਾਰਾਜ ਜੀ ਦਾ ਉਪਦੇਸ਼ ਅਧਿਕਾਰੀ ਤੇ ਅਣ ਅਧਿਕਾਰੀ ਦੇਖ ਕੇ ਦਿੱਤਾ ਜਾਂਦਾ, ਇੱਕੋ ਉਪਦੇਸ਼ ਸਤਿਗੁਰੂ ਜੀ ਸਾਰਿਆਂ ਨੂੰ ਨਹੀਂ ਦਿੰਦੇ। ਜਿਹੜਾ ਆਤਮ ਗਿਆਨ ਦਾ ਉਪਦੇਸ਼ ਹੈ ਬਾਣੀ ਰੂਪ ਵਿੱਚ, ਉਹ ਸਾਰਿਆਂ ਲਈ ਇੱਕੋ ਹੀ ਹੈ, ਪਰ ਅੱਗਿਓਂ ਮਨ ਦੀ ਨਿਰਮਲਤਾ ਸਾਰਿਆਂ ਦੀ ਇੱਕੋ ਜਿਹੀ ਨਹੀਂ ਹੁੰਦੀ। ਆਪਣੇ ਮਨ ਦੀ ਪਵਿੱਤਰਤਾ ਵਾਸਤੇ ਸਤਸੰਗ ਜੀ ਜਿਵੇਂ ਜਿਵੇਂ ਦਾ ਕੋਈ ਸੰਸਕਾਰ ਲੈ ਕੇ ਜਾਂਦਾ, ਉਦਾਂ ਦਾ ਉਪਦੇਸ਼ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਦਿੰਦੇ ਆ। ਕਿਸੇ ਨੂੰ ਸੇਵਾ ਪਹਿਲਾਂ ਕਹਿਣਗੇ, ਕਿਸੇ ਨੂੰ ਸਿਮਰਨ ਪਹਿਲਾਂ ਕਹਿਣਗੇ, ਕਿਸੇ ਨੂੰ ਸੱਚ ਬੋਲਣ ਦਾ ਆਖ ਦਿੱਤਾ, ਕਿਸੇ ਨੂੰ ਕਹਿਣਗੇ ਸਿੱਖਾਂ ਦਾ ਇਸ਼ਨਾਨ ਕਰਵਾਇਆ ਕਰ ਤੂੰ, ਕਿਸੇ ਨੂੰ ਆਖਿਆ ਤੁਹਾਡੇ ਘਰੇ ਕੋਈ ਸਿੱਖ ਆ ਜਾਵੇ ਤੁਸੀਂ ਉਹਦੀ ਸੇਵਾ ਕਰਨੀ ਹੈ ਭਾਈ, ਕਿਉਂਕਿ ਦੇਖ ਲੈਂਦੇ ਮਹਾਰਾਜ ਜੀ ਵੀ ਇਹ ਕਿਸ ਉਪਦੇਸ਼ ਨੂੰ ਕਮਾਉਣ ਦਾ ਅਧਿਕਾਰੀ ਹੈ। ਉਸ ਅਨੁਸਾਰ ਹੀ ਸੱਚੇ ਪਾਤਸ਼ਾਹ ਜੀ ਸਤਸੰਗ ਜੀ ਕੋਈ ਸਾਰਿਆਂ ਨੂੰ ਉਪਦੇਸ਼ ਦੇ ਰਹੇ ਹਨ। ਜਨਮ ਮਰਨ ਕੇ ਬੰਧ ਮਿਟਾਏ, ਕਹਿੰਦੇ ਜਨਮ ਮਰਨ ਦੇ ਉਹਨਾਂ ਤਿੰਨਾਂ ਨੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਰਹਿ ਕੇ ਆਪਣੇ ਬੰਧਨ ਮੇਟ ਲਏ ਹਨ, ਤੇ ਇਹ ਇਹ ਸੱਚੇ ਪਾਤਸ਼ਾਹੀ ਦਾ ਉਪਦੇਸ਼ ਸਾਧ ਸੰਗਤ ਜੀ ਅਸਲ ਵਿੱਚ ਸਰਬ ਸਾਂਝਾ ਹੁੰਦਾ ਹੈ। ਇਹ ਬਿਲਕੁਲ ਠੀਕ ਹੈ, ਗੁਰੂ ਸਾਹਿਬ ਜੀ ਦਾ ਹੁਕਮ ਹੈ ਸਾਡੇ ਵਾਸਤੇ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਪਰ ਜਿਹੜਾ ਇਹ ਇੱਕ ਭਰਮ ਹੁੰਦਾ ਨਾ ਬਹੁਤਾਤ ਵਿੱਚ ਹੁੰਦਾ ਹੈ ਭਈ ਅਸਲ ਵਿੱਚ ਇਹ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਇਹ ਮੇਰੇ ਹੀ ਸਿਰ ਤੇ ਹੈ। ਜੇ ਮੈਂ ਕਹਿੰਦੇ ਵੀ ਆਪਾਂ ਸੁਣੇ ਆਪਣੇ ਬਜ਼ੁਰਗ, ਚਲੋ ਸਮਝਾਉਣ ਵਾਸਤੇ ਆਗਿਆ ਲਈ ਉਹਨਾਂ ਨੂੰ ਕਹਿਣਾ ਹੋਵੇ ਤਾਂ ਕਹਿਣਾ, ਕੋਈ ਪਾਪ ਵੀ ਨਹੀਂ, ਪਰ ਕਹਿੰਦੇ ਹੁੰਦੇ ਆ ਵੀ ਤੁਹਾਨੂੰ ਪਤਾ ਲੱਗ ਜਾਏਗਾ ਮੇਰੇ ਕਰਕੇ ਹੀ ਇਹ ਸਾਰਾ ਕੁਝ। ਅਸਲ ਵਿੱਚ ਇੱਦਾਂ ਹੁੰਦਾ ਨਹੀਂ, ਇਹ ਭਰਮੀ ਹੁੰਦਾ ਸਤਸੰਗ ਜੀ ਵੀ ਮੇਰੇ ਕਰਕੇ। ਇਹਦੇ ਨਾਲ ਦੀ ਇੱਕ ਦਸਵੇਂ ਪਾਤਸ਼ਾਹੀ ਦੇ ਜੀਵਨ ਦੀ ਵੀ ਸਾਖੀ ਇਸੇ ਗ੍ਰੰਥ ਵਿੱਚ ਅੱਗੇ ਚੱਲ ਕੇ ਆਵੇਗੀ, ਜ਼ਰੂਰ ਗੁਰਮੁਖਾਂ ਤੋਂ ਆਪ ਜੀ ਨੇ ਸੁਣੀ ਹੋਵੇਗੀ ਵੀ ਕਿਸੇ ਨੂੰ ਪੈ ਗਿਆ ਸੀ ਇਸ ਤਰ੍ਹਾਂ ਦਾ ਭੁਲੇਖਾ ਵੀ ਇਹ ਮੇਰੇ ਕਰਕੇ ਮੈਂ ਨਾ ਹੋਇਆ ਫਿਰ ਤੁਹਾਡਾ ਕੀ ਬਣੇਗਾ। ਨਹੀਂ ਗੁਰਮੁਖੋ, ਅਕਾਲ ਪੁਰਖ ਵਾਹਿਗੁਰੂ ਨੇ ਸਾਰੇ ਜੀਵਾਂ ਦਾ ਰਿਜਕ ਪੈਦਾ ਵੀ ਕੀਤਾ ਹੈ ਤੇ ਉਹਨਾਂ ਦੇ ਮੱਥੇ ਉੱਪਰ ਪ੍ਰਾਲਬਧ ਵੀ ਬਣਾ ਕੇ ਰੱਖੀ ਹੋਈ ਹੈ। ਹਾਂ, ਇਹ ਵੀ ਇੱਕ ਮੈਂ ਬੇਨਤੀ ਕਰਕੇ ਫਿਰ ਸਮਾਪਤੀ ਕਰੀਏ ਭਈ ਜੇ ਮੰਨ ਲਓ ਬੱਚਾ ਜ਼ਿਆਦਾ ਪੜ੍ਹ ਗਿਆ ਆਪਣੇ ਪਿਤਾ ਨਾਲੋਂ, ਚੰਗਾ ਲਾਇਕ ਹੈ, ਕੋਈ ਚੰਗਾ ਕਾਰੋਬਾਰ ਕਰ ਲਿਆ ਜਾਂ ਚੰਗੀ ਜੋਬ ਮਿਲ ਗਈ, ਤੇ ਇਹਦਾ ਅਰਥ ਇਹ ਵੀ ਨਹੀਂ ਹੁੰਦਾ ਵੀ ਹੁਣ ਹੂਟੰਗ ਕਰੇ ਆਪਣੇ ਪਿਤਾ ਨਾਲ, ਉਹਨੂੰ ਟਕੋਰਾਂ ਕਰੇ, ਸੁਣਾ ਸੁਣਾ ਕੇ ਆਖੇ ਤੇਰੇ ਕੋਲ ਕੀ ਬਣਿਆ ਸੀ, ਮੈਂ ਦੇਖ ਲਾ ਕਰ ਲਿਆ ਸਾਰਾ ਕੁਝ। ਇਹ ਵੀ ਗੱਲ ਬੱਚਿਆਂ ਵਾਸਤੇ ਵੀ ਨਹੀਂ ਹੁੰਦੀ, ਕਦੀ ਵੀ ਬੱਚੇ ਆਪਣੇ ਪਿਤਾ ਨਾਲੋਂ ਸਿਆਣੇ ਨਹੀਂ ਹੋ ਸਕਦੇ। ਮਹਾਰਾਜ ਬੋਲ ਕਹਿੰਦੇ ਪਿਤਾ ਕਾ ਜਨਮ ਕਿਹ ਜਾਣੇ ਪੂਤ, ਪੁੱਤਰ ਨੂੰ ਕੀ ਪਤਾ ਆਪਣੇ ਪਿਤਾ ਦੀ ਗਤੀ ਦਾ। ਆਪਣੇ ਸਮੇਂ ਅਨੁਸਾਰ ਜੋ ਕਰ ਸਕਦਾ ਸੀ ਉਹਨੇ ਆਪਣੇ ਬੱਚਿਆਂ ਵਾਸਤੇ ਕੀਤਾ, ਤੇ ਜੇ ਬੱਚੇ ਨੇ ਮੰਨ ਲਓ ਜ਼ਿਆਦਾ ਹੁਣ ਉਹ ਕੁਆਲੀਫਾਈਡ ਹੋ ਗਿਆ, ਚੰਗਾ ਕੰਮ ਕਰਨ ਲੱਗ ਪਿਆ, ਤੇ ਇਹਦਾ ਅਰਥ ਇਹ ਨਹੀਂ ਵੀ ਪਿਤਾ ਉਹਦਾ ਨਲਾਇਕ ਸੀ, ਨਿਕੰਮਾ ਸੀ, ਇਹ ਅਰਥ ਨਹੀਂ ਹੁੰਦਾ ਇਹਦਾ। ਗੁਰਮੁਖੋ, ਬੱਚੇ ਨੇ ਆਪਣੇ ਮਾਤਾ ਪਿਤਾ ਦਾ ਅਦਬ ਕਰਨਾ ਤੇ ਉਹਨਾਂ ਦਾ ਭਲਾ ਹੋਣਾ, ਇਸ ਲਈ ਕਦੀ ਵੀ ਆਪਣੇ ਵੱਡਿਆਂ ਨੂੰ ਇਹ ਨਾ ਆਖੇ ਤੂੰ ਕੀ ਕੀਤਾ, ਤੇਰੇ ਕੋਲ ਕੀ ਹੋਇਆ, ਜੋ ਕਰ ਸਕਦਾ ਸੀ ਉਹਨੇ ਕੀਤਾ ਭਾਈ। ਹਾਂ, ਸਮਾਂ ਤਬਦੀਲ ਹੋ ਜਾਂਦਾ, ਇਸ ਕਰਕੇ ਚਲੋ ਬੱਚਾ ਅੱਗੇ ਲੰਘ ਗਿਆ ਭਾਵੇਂ ਵਿੱਦਿਆ ਦੇ ਖੇਤਰ 'ਚ ਜਾਂ ਕੰਮ ਕਰਕੇ ਵੀ, ਤਾਂ ਵੀ ਉਹਨੂੰ ਆਪਣੇ ਮਾਤਾ ਪਿਤਾ ਦੀ ਆਗਿਆ ਵਿੱਚ ਹੀ ਰਹਿਣਾ ਪਵੇਗਾ, ਤਾਂ ਹੀ ਸਤਸੰਗ ਜੀ ਉਹਦਾ ਭਲਾ ਨੇ। ਤੇ ਭਾਈ ਗੁਰਦਾਸ ਜੀ ਕਹਿੰਦੇ ਮਾਤਰ ਪਿੱਤਰ ਤਿਆਗ ਕਹਿ, ਹਾਂਜੀ ਉਹ ਕਹਿੰਦੇ ਮਾਤਾ ਪਿਤਾ ਦੀ ਤਾਂ ਸੇਵਾ ਕਦੇ ਨਹੀਂ ਕੀਤੀ, ਤਾਂ ਉਵੇਂ ਉਹ ਧਰਮ ਕਮਾਉਂਦਾ ਫਿਰਦਾ। ਕਬੀਰ ਸਾਹਿਬ ਨੇ ਆਖਿਆ ਜੀਵਤ ਪਿੱਤਰ ਨਾ ਮਾਨੇ ਕੋ
मुए श्राद कराही पित्र भी बपरे कौ कर पावे कौआ कूकर खाही। कहिंदे जीवे दी जींदे दी सेवा नहीं कीती। चढ़ाई कर जाण तों बाद सारे पिंड नूं भावें पकौड़े छकाओ फिर भावें रसगुल्लियां दा लंगर लाओ, ਉਹ ਤਾਂ ਵਿਚਾਰਾ ਪਾਣੀ ਤੋਂ ਤਰਸਦਾ ਚਲੇ ਗਿਆ। ਇਸ ਲਈ ਦੋਨਾਂ ਪੱਖਾਂ ਨੂੰ ਬਰਾਬਰ ਖਿਆਲ ਰੱਖਣਾ ਪਵੇਗਾ। ਗੁਰੂ ਸਾਹਿਬ ਜੀ ਨੇ ਆਖਿਆ ਗੁਰਮੁਖੋ ਤੁਸੀਂ ਇਹ ਭਰਮ ਕੱਢ ਦਿਓ ਕਿ ਤੁਸੀਂ ਪਾਲਦੇ ਪਏ ਆ, ਪਰਮਾਤਮਾ ਨੇ ਰਿਜਕ ਬਣਾਇਆ ਹੋਇਆ ਸਾਰਿਆਂ ਦਾ। ਸੋ ਗੁਰੂ ਸਾਹਿਬ ਜੀ ਨੇ ਸਤਿਸੰਗ ਜੀ ਕਿਰਪਾ ਕੀਤੀ, ਆਓ ਅੱਜ ਸਿਮਰਨ ਹੈ। ਸਿਮਰਨ ਵਿੱਚ ਆਪ ਸਾਰੀਆਂ ਸੰਗਤਾਂ ਨੇ ਹਾਜ਼ਰੀ ਭਰਨੀ। ਅਸਲ ਵਿੱਚ ਜੀਵਨ ਦਾ ਮਨੋਰਥ ਹੀ ਸਿਮਰਨ ਕਰਨਾ ਹੈ, ਬਾਕੀ ਜੀਵਨ ਨੂੰ ਚੱਲਦਾ ਰੱਖਣ ਵਾਸਤੇ ਧਰਮ ਦੀ ਕਿਰਤ ਤੇ ਸਾਰਾ ਕੁਝ ਸੱਚੇ ਪਾਤਸ਼ਾਹ ਜੀ ਨੇ ਸਮਾਜ ਬਣਾਇਆ, ਦੁਨੀਆਂ ਬਣਾਈ, ਦਿਨ ਰਾਤ ਬਣਾਈ, ਕਿਰਤ ਦਿੱਤੀ, ਕਿਰਤ ਦਾ ਉਪਦੇਸ਼ ਦਿੱਤਾ, ਪਰ ਮਨੋਰਥ ਸਿਮਰਨ ਕਰਨਾ ਹੀ ਹੈ। ਉਹ ਸਤਿਸੰਗ ਜੀ ਆਪ ਜੀ ਕਰਦੇ ਜੀ ਹਰ ਵੀਕ ਤੇ ਸੱਚ ਡੇ ਅੱਜ ਵੀ ਕਰੋ ਲਾਹਾ ਪ੍ਰਾਪਤ। ਭੁੱਲਾਂ ਚੁੱਕਾਂ ਦੀ ਖਿਮਾ ਜੀ ਦੋ ਪੰਕਤੀਆਂ ਦਾ ਪਾਠ ਗੁਰਮੁਖਾਂ ਤੋਂ ਸਰਵਣ ਕਰਕੇ ਫਿਰ ਫਤਿਹ ਬੁਲਾਈਏ ਜੀ। ਸਤਿਗੁਰ ਕੀਰਤਨ ਵਿਖੇ ਸਮਾਏ, ਜਨਮ ਮਰਨ ਕੇ ਬੰਦ ਮਿਟਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।